TV16 ਟੋਰਾਂਟੋ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ KS ਬਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਆਪਣੇ ਸਮੇਂ ਮੁਤਾਬਕ ਹਾਜ਼ਰ ਹੋ ਗਏ ਹਾਂ ਜੀ ਪ੍ਰੋਗਰਾਮ ਖਬਰ ਅਤੇ ਨਜ਼ਰ ਲੈ ਕੇ। ਰੋਜ਼ਾਨਾ ਦੀ ਤਰ੍ਹਾਂ ਸਾਡੇ ਟੀਮ ਦੇ ਅਹਿਮ ਮੈਂਬਰ ਸਰਦਾਰ ਬਿਕਰਮਜੀਤ ਸਿੰਘ ਜੀ ਪੰਜਾਬ ਪਟਿਆਲਾ ਤੋਂ ਸਾਡੇ ਨਾਲ ਫੋਨ ਲਾਈਨ 'ਤੇ ਮੌਜੂਦ ਰਹਿੰਦੇ ਨੇ ਅਤੇ ਆਪਾਂ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਅਤੇ ਪ੍ਰੋਗਰਾਮ ਨੂੰ ਆਪਾਂ ਸ਼ੁਰੂ ਕਰਦੇ ਹੈਗੇ ਹਾਂ। ਸਰਦਾਰ ਬਿਕਰਮਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਖਬਰ ਅਤੇ ਨਜ਼ਰ ਵਿੱਚ, ਅਤੇ ਪਹਿਲਾਂ ਮੇਨ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਚਾਨਣਾ ਪਾ ਦਿਓ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਮੁੱਖ ਖਬਰਾਂ ਦੇ ਵਿੱਚ ਕਸ਼ਮੀਰ ਤੇ ਤੀਜੀ ਧਿਰ ਦੀ ਵਿਚੋਲਗਿਰੀ ਦੀ ਲੋੜ ਨਹੀਂ, ਇਹ ਬਿਆਨ ਹੈ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੇ ਸੰਬੰਧ ਨੇ ਸਾਡੇ ਪਾਕਿਸਤਾਨ ਦੇ ਨਾਲ ਪੁਰਾਣੇ ਹੀ ਨੇ, ਕਿਉਂਕਿ 1947 ਤੋਂ ਪਹਿਲਾਂ ਵੀ ਪਾਕਿਸਤਾਨ ਭਾਰਤ ਇੱਕ ਸਨ। ਅਸੀਂ ਆਪਣੀ ਆਪਸੀ ਵਿਚਾਰ ਵਟਾਂਦਰਾ ਦੇ ਨਾਲ ਜਿਹੜਾ ਹੈਗਾ ਇਹ ਸਮੱਸਿਆ ਨੂੰ ਜਿਹੜਾ ਹੈਗਾ ਅਸੀਂ ਹੱਲ ਕਰ ਸਕਦੇ ਹਾਂ। ਇਹ ਬਿਆਨ ਹੈ ਜੀ ਮੋਦੀ ਦੀ ਵਾਰਤਾਲਾਪ ਦਾ ਟਰੰਪ ਦੇ ਨਾਲ। ਅਗਲੀ ਖਬਰ ਦੇ ਵਿੱਚ ਜੀ ਜਿਹੜਾ ਹੈਗਾ ਹਰੇਕ ਅੰਤਰਰਾਸ਼ਟਰੀ ਮੰਚ ਤੇ ਕਸ਼ਮੀਰ ਦਾ ਮਸਲਾ ਉਠਾਵਾਂਗੇ, ਇਹ ਬਿਆਨ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕਿਹਾ ਵੀ ਅਸੀਂ ਸੰਯੁਕਤ ਰਾਸ਼ਟਰ ਆਮ ਸਭਾ ਸਮੇਤ ਹਰੇਕ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਕਸ਼ਮੀਰ ਦਾ ਜਿਹੜਾ ਮੁੱਦਾ ਹੈ, ਗੰਭੀਰ ਮੁੱਦਾ ਜਿਹੜਾ ਹੈਗਾ ਉਹਨੂੰ ਉਭਾਰਾਂਗੇ ਜੀ। ਅਗਲੀ ਖਬਰ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਚਿਦੰਬਰਮ ਦੀ ਅਰਜ਼ੀ ਦੀ ਸੁਣਵਾਈ ਤੋਂ ਜਿਹੜੀ ਹੈਗੀ ਹੈ ਨਾ ਕਰ ਦਿੱਤੀ ਹੈ, ਅਤੇ CBI ਨੇ ਕਿਹਾ ਵੀ ਉਹ ਆਪਣੇ ਕਾਨੂੰਨਾਂ ਦੇ ਤਹਿਤ ਜਿਹੜਾ ਹੈਗਾ ਕੰਮ ਕਰ ਰਹੀ ਹੈ। ਇਹ ਨਿਰਧਾਰਤ ਜਿਹੜੀ ਹੈਗੀ ਹੈ ਇਹ ਜਿਹੜੀ ਉਹਨਾਂ ਨੇ ਪਟੀਸ਼ਨ ਜਿਹੜੀ ਹੈਗੀ ਉਹ ਲਾਈ ਹੈ। ਅਗਲੀ ਖਬਰ ਦੇ ਵਿੱਚ ਕਸ਼ਮੀਰ ਅਜੇ ਲੀਹਾਂ ਤੇ ਨਹੀਂ ਪਈ ਜ਼ਿੰਦਗੀ, ਜਿਹਦੇ ਵਿੱਚ ਦੱਸਿਆ ਗਿਆ ਵੀ ਕਸ਼ਮੀਰ ਵਿੱਚ ਅਜੇ ਵੀ ਜਿਹੜੇ ਹਾਲਾਤ ਨੇ ਉਦਾਂ ਦੇ, 370 ਧਾਰਾਂ ਲਾਉਣ ਤੋਂ ਬਾਅਦ ਅਜੇ ਜਿਹੜੀ ਜ਼ਿੰਦਗੀ ਹੈ ਉਹ ਲੀਹਾਂ ਤੇ ਨਹੀਂ ਆਈ, ਅਤੇ ਲੋਕ ਕਈ ਸੇਵਾਵਾਂ ਤੋਂ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਉੱਥੇ ਅਜੇ ਵੀ ਹੈਗਾ ਜਿਹੜੇ ਹੈਗੇ ਨੇ ਵਾਂਝੇ ਨੇ। ਅਗਲੀ ਖਬਰ ਦੇ ਵਿੱਚ RBI ਸਰਕਾਰ ਨੂੰ ਦੇਵੇਗੀ 1.76 ਕਰੋੜ, ਜਿਹੜੀ ਭਾਰਤ ਦੀ ਅਰਥ ਵਿਵਸਥਾ ਜਿਹੜੀ ਡਿੱਗੀ ਪਈ ਹੈ ਉਹਨੂੰ ਹੁਲਾਰਾ ਦੇਣ ਦਾ ਯਾਨੀ ਕਿ ਯੋਗ ਜਿਹੜਾ ਹੈਗਾ ਕਦਮ ਜਿਹੜਾ ਹੈਗਾ ਉਹ ਚੁੱਕਿਆ ਜਾ ਰਿਹਾ। ਹਰ ਪੀੜਤਾਂ ਲਈ ਰਾਹਤ, ਸਰਕਾਰ ਨੂੰ 1200 ਕਰੋੜ ਰੁਪਏ ਖਰਚਾ ਜਿਹੜਾ ਕਰਨ ਦੀ ਜਿਹੜੀ ਪ੍ਰਵਾਨਗੀ ਆ ਉਹ ਕੈਪਟਨ ਸਰਕਾਰ ਨੇ ਦੇ ਦਿੱਤੀ ਗਈ ਹੈ, ਤੇ ਕੈਪਟਨ ਸਰਕਾਰ ਨੇ ਵੀ ਕਿਹਾ ਵੀ ਜਲਦੀ ਫੌਰੀ ਤੋਂ ਫੌਰੀ ਜਦੋਂ ਹੀ ਪਾਣੀ ਲੀਹਾਂ ਤੋਂ ਥੱਲੇ ਆਉਂਦਾ ਡਾਕਟਰਾਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ, ਟੀਮਾਂ ਲਾ ਦਿੱਤੀਆਂ ਗਈਆਂ ਨੇ ਵੀ ਜਲਦੀ ਤੋਂ ਜਲਦੀ, ਮੰਡੀਕਰ ਬੋਰਡ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਨਾਲ ਦੀ ਨਾਲ ਹੀ ਜਿਹੜੀਆਂ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਨੇ ਜਾਂ ਹੋਰ ਲੋਕਾਂ ਦਾ ਨੁਕਸਾਨ ਹੋਇਆ ਉਹਦਾ ਮੁਰੰਮਤ ਦਾ ਕੰਮ ਜਿਹੜਾ ਨਾਲ ਦੀ ਨਾਲ ਜਿਹੜਾ ਹੈਗਾ ਉਹ ਜਾਰੀ ਕੀਤਾ ਜਾਵੇ। ਅਗਲੀ ਖਬਰ ਜੰਮੂ ਕਸ਼ਮੀਰ ਤੋਂ ਬਾਅਦ ਮੋਦੀ ਤੇ ਨਿਸ਼ਾਨੇ ਤੇ ਹੈ ਪੰਜਾਬ, ਇਹ ਬਿਆਨ ਹੈ ਜੀ ਸੁਖਪਾਲ ਸਿੰਘ ਖਹਿਰਾ ਦਾ। ਉਹਨਾਂ ਨੇ ਕਿਹਾ ਵੀ ਪਾਣੀਆਂ ਦੇ ਮਾਮਲੇ ਦੇ ਵਿੱਚ ਜਿਹੜਾ ਸਾਡੇ ਦੇ ਨਾਲ ਜਿਹੜਾ ਹੈਗਾ ਧੱਕਾ ਹੋ ਰਿਹਾ, ਜਿਹੜਾ ਫੈਸਲਾ 3 ਨੂੰ ਆਉਣਾ ਉਹਨੂੰ ਲੈ ਕੇ ਪੰਜਾਬ ਨੂੰ ਵੀ ਜਿਹੜਾ ਹੈਗਾ ਘੇਰਿਆ ਜਾ ਰਿਹਾ, ਇਹ ਜਿਹੜਾ ਬਿਆਨ ਹੈਗਾ ਜੀ ਇਹ ਖਹਿਰਾ ਸਾਹਿਬ ਨੇ ਦਿੱਤਾ। ਅਗਲੀ ਖਬਰ ਦੇ ਵਿੱਚ ਜਿਹੜਾ ਹੈਗਾ ਮਨਮੋਹਨ ਸਿੰਘ ਦੀ SPGC ਜਿਹੜੀ ਸੁਰੱਖਿਆ ਉਹ ਵਾਪਸ ਲੈ ਲਈ ਗਈ ਹੈ। ਅਗਲੀ ਖਬਰ ਵਿੱਚ ਚੱਲਦੇ ਅਸੀਂ ਪੰਜਾਬ 'ਚ ਤਬਾਹੀ ਲਈ ਭਾਖੜਾ, ਬਿਆਸ ਮੈਨੇਜਮੈਂਟ ਬੋਰਡ ਪ੍ਰਬੰਧਾਂ ਤੇ ਉੱਠੀ ਉਂਗਲ। ਉਹਨਾਂ ਨੇ ਅੱਗੋਂ ਆਪਣੇ ਜਵਾਬ ਵਿੱਚ ਕਿਹਾ ਵੀ ਫਲੱਡ ਗੇਟ ਅਸੀਂ ਨਿਯਮਾਂ ਦੇ ਤਹਿਤ ਹੀ ਖੋਲ੍ਹੇ ਹਨ। B7 ਟਰੰਪ ਨੇ ਚੀਨ ਤੇ ਇਰਾਨ ਲਈ ਸੁਰ ਜਿਹੜੀ ਹੈਗੀ ਹੈ ਉਹ ਨਰਮ ਕੀਤੀ ਹੈ ਸੰਮੇਲਨ ਦੇ ਦੌਰਾਨ। ਸਭਾ ਤੇ ਬਹੁਜਨ ਸਮਾਜ ਪਾਰਟੀ ਨੇ ਕੇਂਦਰੀ ਏਜੰਸੀਆਂ ਦੀ ਵਰਤੋਂ ਕਰਨ ਦੇ ਜਿਹੜੇ ਹੈਗੇ ਨੇ ਦੋਸ਼ ਜਿਹੜਾ ਹੈਗਾ ਉਹ ਲਾਏ ਨੇ। ਚੰਦਰਯਾਨ 2 ਜਿਹੜਾ ਹੈਗਾ ਉਹ ਚੰਦਰਮਾ ਦੇ ਨੇੜੇ ਪਹੁੰਚ ਚੁੱਕਿਆ। ਅਗਲੀ ਖਬਰ ਦੇ ਵਿੱਚ ਹਾਈ ਕੋਰਟ ਨੇ ਚੁਟਾਲਾ ਦੀ ਜਿਹੜੀ ਪੈਰੋਲ 4 ਹਫ਼ਤਿਆਂ ਦੇ ਲਈ ਹੋਰ ਜਿਹੜੀ ਹੈਗੀ ਹੈ
ਵਧਾ ਦਿੱਤੀ ਹੈ। ਇੱਥੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਵੀ ਰਵਿਦਾਸ ਮੰਦਰ ਢਾਹੁਣ ਦੇ ਮਾਮਲੇ 'ਚ ਪੰਜਾਬ ਦੇ ਵਿੱਚ ਜਿਹੜਾ ਮਾਮਲਾ ਮੁੜ ਜਿਹੜਾ ਹੈ ਗਰਮਾਉਣ ਲੱਗਾ। ਇਹ ਖਬਰਾਂ ਵੀ ਜਿਹੜੀਆਂ ਹੈਗੀਆਂ ਲਗਾਤਾਰ ਅੱਜ ਪ੍ਰਕਾਸ਼ਿਤ ਹੋਈਆਂ ਨੇ। ਇੱਥੇ ਤੁਹਾਨੂੰ ਦੱਸ ਦਿੰਦਾ ਵੀ ਮੀਂਹ ਦੇ ਚੱਲਦਿਆਂ ਜਿਹੜਾ ਹੈਗਾ ਪਿਆਜ਼ ਦੀ 60 ਤੇ ਅਦਰਕ ਜਿਹੜਾ ਹੈਗਾ 150 ਦੇ ਕਰੀਬ ਜਿਹੜਾ ਹੈਗਾ ਪਾਰ ਹੋਇਆ। ਰਸੋਈ 'ਤੇ ਬੜੀ ਵੱਡੀ ਮਾਰ ਜਿਹੜੀ ਹੈਗੀ ਆ ਪਈ ਹੈ। ਇਹ ਸਨ ਅੱਜ ਦੀਆਂ ਮੁੱਖ ਖਬਰਾਂ ਜੀ। ਠੀਕ ਹੈ ਜੀ, ਅਤੇ ਕਿਹੜੀ ਮੇਨ ਖਬਰ ਆ ਜਿਹਦੇ 'ਤੇ ਆਪਾਂ ਜਿਹੜੀ ਹੈ ਉਹ ਡਿਸਕਸ਼ਨ ਜਾਂ ਆਪਾਂ ਵਿਸਥਾਰ ਦੇ ਨਾਲ ਦਰਸ਼ਕਾਂ ਤੱਕ ਪਹੁੰਚਾਉਣੀ ਹੈਗੀ ਆ ਉਹ ਆਪਾਂ ਜਿਹੜੀ ਤੁਸੀਂ ਬਸ ਸਾਹਿਬ ਗੱਲ ਕਹੀ ਹੈ 370 ਦੇ ਮੁੱਦੇ ਨੂੰ ਲੈ ਕੇ ਜਿਹੜੀ ਰਾਜਨੀਤੀ ਅੰਤਰਰਾਸ਼ਟਰੀ ਪੱਧਰ 'ਤੇ ਗਰਮਾਈ ਹੋਈ, ਆਪਾਂ ਇਸ ਵਿਸ਼ੇ ਨੂੰ ਹੀ ਛੂਹਨੇ ਹਾਂ ਕਿਉਂਕਿ ਕੱਲ੍ਹ ਜਿਹੜੀ ਮੋਦੀ ਦੀ ਵਾਰਤਾਲਾਪ ਜਿਹੜੀ 40 ਮਿੰਟ ਦੀ ਹੋਈ ਆ, ਤੁਹਾਨੂੰ ਇੱਥੋਂ ਪਹਿਲਾਂ ਵੀ ਆਪਾਂ ਪਿਛਲੇ ਲੰਘੇ ਬੁਲਟਨ ਦੇ ਵਿੱਚ ਆਪਾਂ ਇਸ ਗੱਲ ਦੀ ਡਿਸਕਸ਼ਨ ਜਿਹੜੀ ਹੈਗੀ ਆ ਉਹ ਕੀਤੀ ਸੀ ਵੀ ਟਰੰਪ ਨੇ ਤੀਜੀ ਧਿਰ ਵਜੋਂ ਸਾਲਸ ਬਣਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਕੱਲ ਦੀ ਵਾਰਤਾ ਦੇ ਲਾਭ ਦੇ ਵਿੱਚ ਮੋਦੀ ਨੇ ਦੋ ਟੁੱਕ ਜਵਾਬ ਦੇ ਵਿੱਚ ਸਪਸ਼ਟ ਕਹਿ ਦਿੱਤਾ ਵੀ ਸਾਨੂੰ ਤੀਜੀ ਧਿਰ ਦੀ ਲੋੜ ਨਹੀਂ। ਮੈਨੂੰ ਲੱਗਦਾ ਵੀ ਇਹ ਬਿਆਨ ਕਿੱਦਾਂ ਦੇ ਕਿੱਦਾਂ ਜਿਹੜਾ ਮਾਹੌਲ ਹੈ ਕਿੱਦਾਂ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਉਹ ਮੁੜਦਾ ਜਾ ਨਜ਼ਰ ਆ ਰਿਹਾ। ਉਧਰੋਂ ਇਮਰਾਨ ਖਾਨ ਵੱਲੋਂ ਅੰਤਰਰਾਸ਼ਟਰੀ ਪੱਧਰ ਦੇ ਇਸ ਮੁੱਦੇ ਨੂੰ ਉਭਾਰਨ ਦੀ ਜਿਹੜੀ ਹੈਗੀ ਹੈ ਗੱਲ ਕੀਤੀ ਜਾ ਰਹੀ। ਮੈਨੂੰ ਲੱਗਦਾ ਵੀ ਇਹ ਮੁੱਦੇ ਨੂੰ ਉਭਾਰਿਆ ਜਾ ਰਿਹਾ, ਇਹਦੇ ਉੱਤੇ ਮਤਲਬ ਬਲਦੀ ਉੱਪਰ ਹੋਰ ਜਿਹੜੀ ਹੈ ਅੱਗ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਲਗਾਤਾਰ ਜਾਰੀ ਹੈ। ਬਿਲਕੁਲ, ਇਹ ਕਿਉਂਕਿ ਜਦੋਂ ਤੁਸੀਂ ਆਪਣੀ ਜਿਹੜੀ ਗੱਲਬਾਤ ਹੈਗੀ ਆ ਜਾਂ ਤਾਂ ਤੁਸੀਂ ਇੱਕ ਜ਼ਬਾਨ ਦੇ ਉੱਪਰ ਰਹਿੰਦੇ ਹੋ ਉਹ ਤਾਂ ਗੱਲ ਇੱਕ ਬਣਦੀ ਦਿਖਦੀ ਆ। ਜਦੋਂ ਤੁਸੀਂ ਆਪਣੇ ਦੇਸ਼ ਵਿੱਚ ਜਾ ਕੇ ਜਾਂ ਤੁਸੀਂ ਅਲੱਗ ਤਰ੍ਹਾਂ ਦੇ ਬਿਆਨ ਦਿੰਦੇ ਹੋ, ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਹੋ ਉਦੋਂ ਤੁਹਾਡੇ ਜਿਹੜੀ ਸਟੇਟਮੈਂਟ ਨੇ ਉਹ ਥੋੜ੍ਹੀਆਂ ਬਹੁਤ ਚੇਂਜ ਹੋ ਜਾਂਦੀਆਂ ਨੇ, ਤਾਂ ਉਦੋਂ ਜਿਹੜਾ ਹੈ ਉਹ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਮੀਡੀਆ ਉਹ ਕਿਸੇ ਹੋਰ ਅੱਖ ਨਾਲ ਇਹਨਾਂ ਚੀਜ਼ਾਂ ਨੂੰ ਦੇਖਦਾ ਹੈਗਾ। ਅਤੇ ਅਗਲੀ ਕਿਹੜੀ ਖਬਰ ਆ ਜਿਹਦੇ 'ਤੇ ਆਪਾਂ ਵਿਸਥਾਰ ਦੇ ਨਾਲ ਸਰੋਤਿਆਂ ਨੂੰ ਜਿਹੜੀ ਹੈ ਜਾਣਕਾਰੀ ਪਹੁੰਚਾਉਣੀ ਹੈ? ਬਿਲਕੁਲ ਜੀ, ਜਿਹੜਾ ਹੈਗਾ ਆਵਾਜ਼ ਜਿਹੜੀ ਆਵਾਜ਼ਾਂ ਜਿਹੜੀਆਂ ਸੁਰ ਪੰਜਾਬ ਦੇ ਪ੍ਰਤੀ ਜਿਹੜੇ ਹੈਗੇ ਨੇ, ਪੰਜਾਬ ਜਿਹੜੇ ਦੇ ਤੈਜ ਦੇ ਪ੍ਰਤੀ ਜਿਹੜਾ ਹੈਗਾ ਕੁਛ ਲੋਕਾਂ ਆਵਾਜ਼ਾਂ ਉੱਠਣ ਜਿਹੜੀਆਂ ਲੱਗ ਗਈਆਂ ਨੇ। ਖਹਿਰਾ ਦੇ ਜਿਹੜਾ ਬਿਆਨ ਹੈ ਵੀ ਪਾਣੀਆਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਨਾਲ ਜਿਹੜਾ ਹੈਗਾ ਧੱਕਾ ਹੋ ਰਿਹਾ, ਜਿਹੜੀ ਕੇਂਦਰ ਸਰਕਾਰ ਹੈ ਜੰਮੂ ਕਸ਼ਮੀਰ ਤੋਂ ਬਾਅਦ ਜਿਹੜਾ ਅਗਲਾ ਨਿਸ਼ਾਨਾ ਪੰਜਾਬ ਨੂੰ ਬਣਾਉਣ ਦੀ ਤਿਆਰੀ ਵਿੱਚ ਹੈ, ਤਾਂ ਉਹਦੇ ਵਿੱਚ ਖਹਿਰਾ ਨੇ ਬਿਆਨ ਵਿੱਚ ਇਹ ਸਪਸ਼ਟ ਕੀਤਾ ਕਿ ਇਸ ਮਿਸ਼ਨ ਤਹਿਤ ਮੋਦੀ ਸਰਕਾਰ ਨੇ ਜਿਹੜਾ ਹੈਗਾ ਪਾਣੀਆਂ ਪ੍ਰਤੀ ਜਿਹੜਾ ਬਿੱਲ ਹੈ ਉਹ ਪਾਸ ਕਰਵਾ ਲਿਆ, ਜਿਸ ਰਾਹੀਂ ਸਾਰੇ ਅਧਿਕਾਰ ਕੇਂਦਰ ਦੇ ਹੱਕ ਵਿੱਚ ਚਲੇ ਜਾਣਗੇ। ਜਦੋਂ ਉਹਨਾਂ ਨੇ ਇਹ ਵੀ ਦੋਸ਼ ਲਾਇਆ ਵੀ ਜਦੋਂ ਬਿੱਲ ਪਾਸ ਕੀਤਾ ਸੀ ਤਾਂ 13 ਦੇ 13 ਸੰਸਦ ਮੈਂਬਰ ਉੱਥੇ ਹਾਜ਼ਰ ਸਨ, ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ ਉਹਨਾਂ ਨੇ, ਬਲਕਿ ਬੀਬੀ ਦੇ ਦੋਸ਼ ਲਾਉਂਦੇ। ਮੇਰਾ ਕਹਿਣ ਦਾ ਮਤਲਬ ਹੈਗਾ ਵੀ ਬੀਬੀ ਹਰਸਿਮਰਤ ਕੌਰ ਤੇ ਕੇਂਦਰੀ ਮੰਤਰੀ ਨੇ ਵੀ ਦੋਸ਼ ਲਾਇਆ ਵੀ ਉਹ ਵੀ ਉੱਥੇ ਚੁੱਪ ਰਹੇ ਨੇ, ਜੋ ਕਿ ਪੰਜਾਬ ਲਈ ਬਹੁਤ ਹੀ ਮੰਦਭਾਗੀ ਗੱਲ ਹੈ। ਬਿਲਕੁਲ, ਇਹ ਤਾਂ ਆਪਾਂ ਕੱਲ੍ਹ ਵੀ ਇਸ ਦੇ ਉੱਤੇ ਥੋੜ੍ਹੀ ਜਿਹੀ ਗੱਲਬਾਤ ਕੀਤੀ ਸੀਗੀ। ਦੁਬਾਰਾ ਇਹ ਮੁੱਦਾ ਜਿਹੜਾ ਹੈ ਇਹ ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣਿਆ। ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਨਡਰ ਹੋ ਕੇ ਬੜਾ ਵੱਡੀ ਸਟੇਟਮੈਂਟ ਜਿਹੜੀ ਆ ਉਹ ਹਮੇਸ਼ਾ ਹੀ ਨਡਰ ਹੋ ਕੇ ਸਾਰੀ ਸਟੇਟਮੈਂਟ ਜਾਂ ਸਾਰੀ ਸਥਿਤੀ ਨੂੰ ਸਪਸ਼ਟ ਕਰਦੇ ਨੇ। ਉਹਨਾਂ ਨੂੰ ਵੈਸੇ ਸਲੂਟ ਬਣਦਾ ਕਿ ਉਹ ਹਰ ਸਥਿਤੀ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਗੇ ਲੋਕ ਨੇ ਜੇ ਉਹ ਕਿਸ ਤਰ੍ਹਾਂ ਦੇ ਨਾਲ ਉਹਨੂੰ ਸਮਝਦੇ ਨੇ ਜਾਂ ਉਹ ਉਸ ਕਹੀ ਹੋਈ ਗੱਲ ਨੂੰ ਕਿਸ ਤਰ੍ਹਾਂ ਦੇ ਨਾਲ ਉਹ ਲੈਂਦੇ ਨੇ ਗੱਲ, ਅਤੇ ਇਹ ਖਦਸ਼ੇ ਤਾਂ ਪਾਏ ਜਾ ਰਹੇ ਨੇ ਸਰਦਾਰ ਬਿਕਰਮਜੀਤ ਸਿੰਘ ਜੀ, ਕਿਉਂਕਿ
ਤੁਸੀਂ ਇਹ ਦੇਖੋ ਕਿ ਪਿਛਲੇ ਦਿਨਾਂ 'ਚ ਆਪਾਂ ਲਗਾਤਾਰ ਜਿਉਂ ਵੀ ਆਪਾਂ 370 ਧਾਰਾ ਦੀ ਗੱਲ ਕਰਦੇ ਰਹੇ ਹਾਂ, ਮੈਨੂੰ ਲੱਗਦਾ ਕਿ ਹਰ ਵਾਰ ਆਪਾਂ ਇਹ ਗੱਲ ਜ਼ਰੂਰ ਕੀਤੀ ਆ ਕਿ ਇਸ ਤੋਂ ਬਾਅਦ ਵਾਰੀ ਜਿਹੜੀ ਹੈ ਉਹ ਪੰਜਾਬ ਦੀ। ਜਿੱਦਾਂ ਮੈਂ ਗੱਲ ਇੱਕ ਕਹੀ ਸੀਗੀ ਕਿ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ, ਕਿਉਂਕਿ ਜਦੋਂ ਹਾਲਾਤ ਬਣ ਜਾਂਦੇ ਨੇ ਅਤੇ ਜਿਹੜੇ ਵਿਜ਼ਨਰੀ ਲੋਕ ਹੁੰਦੇ ਨੇ, ਜਿਨ੍ਹਾਂ ਦੀ ਜਿਹੜਾ ਲੰਬਾ ਸੋਚਦੇ ਨੇ, ਜਿਨ੍ਹਾਂ ਦੀ ਜਿਹੜੀ ਨਜ਼ਰ ਆ ਉਹ ਲੰਬੀ ਜਾਂਦੀ ਆ, ਉਹ ਲੋਕ ਫਿਰ ਇਸ ਨੂੰ ਆਪਣੀ ਅੱਖ ਦੇ ਨਾਲ ਵੇਖ ਲੈਂਦੇ ਨੇ। ਪਰ ਜਿਹੜੇ ਘੱਟ ਵਿਜ਼ਨਰੀ ਲੋਕ ਹੁੰਦੇ ਨੇ ਉਹ ਉਹਨਾਂ ਦਾ ਜਿਹੜਾ ਉਹਨੂੰ ਤਰੋੜ ਮਰੋੜ ਕੇ ਜਾਂ ਉਹ ਉੱਥੋਂ ਤੱਕ ਉਹ ਪਹੁੰਚ ਹੀ ਨਹੀਂ ਕਰ ਪਾਉਂਦੇ ਅਤੇ ਉਹ ਆਪਣੇ ਦਿਮਾਗ ਦੀਆਂ ਜਿਹੜੀਆਂ ਉਪਜਾਂ ਨੇ ਉਹ ਲੋਕਾਂ ਤੱਕ ਗਲਤ ਤਰੀਕੇ ਦੇ ਨਾਲ ਪਹੁੰਚਾ ਦਿੰਦੇ ਨੇ ਅਤੇ ਉਹਦਾ ਜਿਹੜਾ ਨੁਕਸਾਨ ਅਤੇ ਉਹਦਾ ਖਮਿਆਜ਼ਾ ਜਿਹੜਾ ਹੈ ਉਹ ਸਾਡੀਆਂ ਜਨਰੇਸ਼ਨਾਂ ਨੂੰ ਜਿਹੜਾ ਹੈ ਉਹ ਭੁਗਤਣਾ ਪੈਂਦਾ। ਇਹ ਬਿਲਕੁਲ, ਇਹ ਖਦਸ਼ਾ ਬਿਲਕੁਲ ਸਹੀ ਆ, ਕਿਉਂਕਿ 3 ਸਤੰਬਰ ਦੀ ਜਿਹੜੀ ਡੇਟ ਆ ਰਹੀ ਹੈ ਉਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਪੰਜਾਬ ਵਾਸਤੇ ਹੋਰ ਖਤਰਨਾਕ ਅਤੇ ਬੜੇ ਹੀ ਅਲੱਗ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਸਿਰਜਿਆ ਜਾਏਗਾ। ਫਿਰ ਪੰਜਾਬ ਜਿਹੜਾ ਹੈ ਉਹ ਬਲਦੀ ਅੱਗ ਵੱਲ ਨੂੰ ਇਹ ਸਿੱਟਣਗੇ ਅਤੇ ਫਿਰ ਅਸੀਂ ਜਿਹੜਾ ਹੈ ਉਹਦੇ ਉੱਤੇ, ਇਹਨਾਂ ਮੁੱਦਿਆਂ ਦੇ ਉੱਤੇ ਫਿਰ ਅਸੀਂ ਜਾਗਾਂਗੇ। ਪਰ ਉਦੋਂ ਬਹੁਤ ਦੇਰ ਹੋ ਜਾਏਗੀ ਜੇ ਇਹਨਾਂ ਨੇ, ਸਰਕਾਰ ਨੇ ਜਿਸ ਤਰ੍ਹਾਂ 370 ਨੂੰ ਖਤਮ ਕੀਤਾ, 7 ਲੱਖ ਤੋਂ ਉੱਪਰ ਫੌਜ ਲਾ ਕੇ, ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਉਹਨਾਂ ਨੇ ਵੱਡੀ ਸਾਰੀ ਫੌਜ ਦੀ ਗਿਣਤੀ ਵਧਾ ਕੇ ਉੱਥੇ ਨਹਿਰ ਪਟਵਾ ਦਿੱਤੀ, ਤਾਂ ਫਿਰ ਲੋਕ ਕਿਵੇਂ ਬਰਦਾਸ਼ਤ ਕਰਨਗੇ? ਠੀਕ ਆ, 13 ਸੰਸਦ ਮੈਂਬਰ ਜਿਹੜੇ ਨੇ ਉਹ ਨਹੀਂ ਉੱਥੇ ਬੋਲੇ, ਉਹਨਾਂ ਨੇ ਬੋਲਣਾ ਵੀ ਕੀ ਸੀਗਾ, ਕਿਉਂਕਿ ਉਹਨਾਂ ਦੇ ਉਹ ਤਾਂ ਕੀ ਕਹਿ ਸਕਦੇ ਹਾਂ ਉਹਨਾਂ ਬਾਰੇ, ਕਈ ਵਾਰੀ ਅਲਫਾਜ਼ ਜਿਹੜੇ ਨੇ ਸਾਡੇ ਕੋਲ ਫਿਰ ਉਸ ਤਰ੍ਹਾਂ ਦੇ ਉਹਨਾਂ ਬਾਰੇ ਨਿਕਲ ਜਾਂਦੇ ਨੇ ਅਤੇ ਫਿਰ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਬਾਰੇ ਤਾਂ ਇਹ ਵੀ ਗੱਲ ਕਹਿਣੀ ਜਿਹੜੀ ਸੀਗੀ ਉਹ ਵਿਅਰਥ ਹੀ ਹੈਗੀ ਆ। ਕਿਉਂਕਿ ਜੇ ਆਪਾਂ ਪੂਰੀ ਪਾਰਲੀਮੈਂਟ ਦੇ ਉੱਤੇ ਨਜ਼ਰ ਮਾਰ ਲਈਏ ਤਾਂ 43% ਜਿਹਦੇ 'ਚ ਕ੍ਰਿਮੀਨਲ ਬੰਦੇ ਉਸ ਸੰਸਦ ਮੈਂਬਰ ਦੇ ਤੌਰ ਦੇ ਉੱਤੇ ਬੈਠੇ ਹੋਣ, 43% ਮੋਰ ਦੈਨ ਕਲੋਜ਼ ਟੂ ਹਾਫ ਆਲਮੋਸਟ, ਅਤੇ ਉਹਨਾਂ ਤੋਂ ਆਪਾਂ ਚੰਗੀ ਚੀਜ਼ ਦੀ ਕੀ ਉਮੀਦ ਕਰ ਸਕਦੇ ਹਾਂ? ਅਤੇ ਇਹ ਬੜਾ ਖਤਰਨਾਕ ਮਾਹੌਲ ਜਿਹੜਾ ਹੈ ਉਹ ਬਣਦਾ ਜਾ ਰਿਹਾ, ਇਹਦੇ 'ਤੇ ਨਜ਼ਰ ਜਿਹੜੀ ਹੈ ਉਹ ਹਰ ਇੱਕ ਨੂੰ ਰੱਖਣੀ ਬਣਦੀ ਆ, ਕਿਉਂਕਿ ਕਿਤੇ ਫਿਰ ਅਸੀਂ ਬਲਦੀ ਅੱਗ ਵੱਲ ਤਾਂ ਨਹੀਂ ਸਾਨੂੰ ਝੋਕਿਆ ਜਾ ਰਿਹਾ ਜਾਂ ਇਸ ਤਰ੍ਹਾਂ ਦਾ ਮਾਹੌਲ ਤਾਂ ਨਹੀਂ ਪੈਦਾ ਕੀਤਾ ਜਾ ਰਿਹਾ? ਇਹ ਜਿਹੜੇ ਖਦਸ਼ੇ ਨੇ ਇਹ ਬਿਲਕੁਲ ਲੋਕਾਂ ਦੇ ਵਿੱਚ ਪਾਏ ਜਾ ਰਹੇ ਨੇ। ਜਿਹੜੇ ਲੋਕ ਸੋਚਦੇ ਨੇ ਇਹਨੂੰ ਚੰਗੀ ਤਰ੍ਹਾਂ ਨਾਲ ਸੋਚਦੇ ਨੇ, ਜਿਹੜੇ ਪੰਜਾਬ ਦੇ ਹਿਤੈਸ਼ੀ ਨੇ ਉਹ ਤਾਂ ਹਮੇਸ਼ਾ ਹੀ ਇਹ ਚੀਜ਼ ਨੂੰ ਆਪਣੀ ਨਜ਼ਰ ਨੂੰ ਆਪਣੇ ਦਿਮਾਗ ਤੋਂ ਪ੍ਰੋਪਰ ਤਰੀਕੇ ਦੇ ਨਾਲ ਕੰਮ ਲੈ ਕੇ ਲੋਕਾਂ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦੇ ਨੇ। ਅੱਗੇ ਲੋਕਾਂ ਦੀ ਕਚਹਿਰੀ ਆ, ਉਹਨਾਂ ਨੇ ਉਹਨੂੰ ਕਿਸ ਤਰ੍ਹਾਂ ਜਾਣਾ? ਸੋ ਬਿਕਰਮਜੀਤ ਸਿੰਘ ਜੀ, ਇੱਥੇ ਆਪਾਂ ਨੂੰ ਇੱਕ ਬ੍ਰੇਕ ਲੈਣੀ ਪੈਣੀ ਆ, ਬ੍ਰੇਕ ਦਾ ਟਾਈਮ ਹੋ ਗਿਆ ਅਤੇ ਆਪਾਂ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਾਂਗੇ। ਦਰਸ਼ਕੋ, ਆਪਾਂ ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੋ ਰਹੇ ਹਾਂ ਅਤੇ ਆਪਣੀਆਂ ਜਿਹੜੀਆਂ ਖਬਰਾਂ ਨੇ ਅਗਲੀਆਂ ਉਹ ਕੰਟੀਨਿਊ ਰਹਿਣਗੀਆਂ ਅਤੇ ਆਪਾਂ ਅਗਲੀਆਂ ਖਬਰਾਂ 'ਤੇ ਇਸ ਬ੍ਰੇਕ ਤੋਂ ਬਾਅਦ ਨਜ਼ਰ ਪਾਵਾਂਗੇ। ਆਉਂਦੇ ਹਾਂ ਜੀ ਵਾਪਸ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਦੁਬਾਰਾ ਸਵਾਗਤ ਹੈ। ਅਤੇ ਸਰਦਾਰ ਬਿਕਰਮਜੀਤ ਸਿੰਘ ਜੀ, ਅਗਲੀ ਕਿਹੜੀ ਖਬਰ ਹੈ ਜਿਹਦੇ 'ਤੇ ਆਪਾਂ ਵਿਸਤਾਰ ਦੇ ਨਾਲ ਜਾਣਕਾਰੀ ਜਿਹੜੀ ਉਹ ਦਰਸ਼ਕਾਂ ਤੱਕ ਪਹੁੰਚਾ ਸਕਦੇ ਹਾਂ? ਬਿਲਕੁਲ ਜੀ, ਬਸ ਸਾਹਿਬ, ਜਿੱਦਾਂ ਵੀ ਲਗਾਤਾਰ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਹਿਰ ਦੇ ਨਾਲ ਜਿਹੜਾ ਹੈਗਾ ਕਿੱਦਾਂ ਜਿਹੜਾ ਜਨਜੀਵਨ ਜਿਹੜਾ ਹੈਗਾ ਪ੍ਰਭਾਵਿਤ ਹੋਇਆ, ਸੋਸ਼ਲ ਮੀਡੀਆ ਦੇ ਵਿੱਚ ਵੱਡੀ ਤਰ੍ਹਾਂ ਦੇ ਜਿਹੜਾ ਹੈਗਾ ਪੰਜਾਬ 'ਚ ਨੁਕਸਾਨ ਨੇ ਗਏ, ਜਿਹੜੇ ਨੁਕਸਾਨ ਹੋਇਆ ਉਹਨੂੰ ਉਭਾਰਿਆ ਗਿਆ ਤੇ ਸਰਕਾਰਾਂ ਮੈਨੂੰ ਲੱਗਦਾ ਵੀ ਸੁੱਤੀਆਂ ਜਾਗੀਆਂ ਨੇ, ਜਿਸ ਕਰਕੇ 1200 ਜਿਹੜਾ ਕਰੋੜ ਰੁਪਇਆ ਖਰਚਣ ਦੀ ਪ੍ਰਵਾਨਗੀ ਜਿਹੜੀ ਹੈਗੀ ਆ ਉਹ ਸਰਕਾਰ ਨੇ ਜਿਹੜੀ ਦੇ ਦਿੱਤੀ ਹੈ, ਜਿਹਦੇ ਵਿੱਚ
ਕਿਹਾ ਗਿਆ ਵੀ ਜਿਹੜੇ ਇਮਾਰਤਾਂ ਦੇ ਨੁਕਸਾਨ ਹੋਏ ਨੇ, ਫਸਲਾਂ ਦੀ ਵਿਸ਼ੇਸ਼ ਗਿਦਾਵਰੀ ਹੋਈ ਹੈ, ਜਾਂ ਕੋਈ ਜਿਹੜੇ ਜਿਨ੍ਹਾਂ ਦੇ ਪਸ਼ੂ ਜਿਹੜੇ ਹੈਗੇ ਨੇ ਮਰਨ, 125 ਦੇ ਕਰੀਬ ਜਿਹੜਾ ਹੈਗਾ ਪਸ਼ੂ ਜਿਹੜੇ ਹੈਗੇ ਮਰਨ ਦੀ ਜਿਹੜੀ ਪੁਸ਼ਟੀ ਹੈ, ਜਿਹੜੇ ਆਪਾਂ ਕੰਮ ਦੇ ਪਸ਼ੂ ਜਿਹਨੂੰ ਕਹਿ ਸਕਦੇ ਹਾਂ, ਦੁੱਧਧਾਰੀ ਪਸ਼ੂ ਜਿਹੜੇ ਕਹਿ ਸਕਦੇ ਹਾਂ, ਤੇ 20-25 ਹਜ਼ਾਰ ਮੁਰਗੀਆਂ ਜਿਹੜੀ ਹੈਗੀ ਮਰਨ ਦਾ ਖਰਚਾ ਵੀ ਜਿਹੜਾ ਹੈਗਾ ਉਹ ਪ੍ਰਗਟਾਇਆ ਗਿਆ, ਤੇ ਸਰਕਾਰ ਵੱਲੋਂ 200 ਜਿਹੜੇ 25 ਪਿੰਡ ਬੁਰੀ ਤਰ੍ਹਾਂ ਜਿਹੜੇ ਹੜ੍ਹ ਦੇ ਨਾਲ ਬੁਰੀ ਤਰ੍ਹਾਂ ਜਿਹੜੇ ਘਿਰੇ ਨੇ ਉੱਥੇ ਜਿਹੜਾ ਹੈਗਾ ਟੀਮਾਂ ਨੂੰ ਲਾ ਦਿੱਤਾ ਗਿਆ, 146 ਜਿਹੜੀਆਂ ਵਿਸ਼ੇਸ਼ ਵੈਟਨਰੀ ਟੀਮਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਤੈਨਾਤ ਕੀਤਾ ਗਿਆ। ਬਾਕੀ ਵੇਖਦੇ ਹਾਂ ਵੀ ਸਰਕਾਰ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਹੈ ਲੋਕਾਂ ਦਾ ਜਨ ਜੀਵਨ ਮੁੜ ਲੀਹਾਂ ਤੇ ਲਿਆਉਣ ਲਈ ਜਿਹੜੇ ਇਹ ਰਾਹਤ ਕਾਰਜ ਨੇ, ਜਿਹੜਾ ਮੁਆਵਜ਼ਾ ਹੈ ਉਹਨੂੰ ਕਿਸ ਢੰਗ ਦੇ ਨਾਲ, ਕਿੰਨੀ ਗਤੀ ਦੇ ਨਾਲ, ਕਿੰਨੀ ਤੇਜ਼ੀ ਨਾਲ ਦੇਵੇਗੀ, ਇਹ ਤਾਂ ਸਵਾਲ ਅਜੇ ਭਵਿੱਖ ਦੇ ਵਿੱਚ ਹੈ। ਲੇਕਿਨ ਲੋਕ ਅਜੇ ਵੀ ਜਿਹੜਾ ਪਾਣੀ ਹੈ ਉਹ ਚੰਗੀ ਤਰ੍ਹਾਂ ਜਿਹੜਾ ਸਪਸ਼ਟ ਢੰਗ ਦੇ ਨਾਲ ਉਹਦੀ ਪਾਣੀ ਦੀ ਨਿਕਾਸੀ ਜਿਹੜੀ ਹੈਗੀ ਨਹੀਂ ਹੋ ਰਹੀ। ਕੱਲ ਵੀ ਪਟਿਆਲਾ ਤੋਂ ਮੈਂ ਦੱਸਦਾ ਵੀ ਕੁਛ ਵਿਅਕਤੀ ਲੰਗਰ ਲੈ ਕੇ ਜਾ ਰਹੇ ਸਨ, ਕੁਛ ਸਮਾਨ ਜਿਹੜਾ ਹੈਗਾ ਕਰਿਆਨੇ ਦਾ ਖਰੀਦ ਰਹੇ ਸਨ, ਤਾਂ ਲੇਕਿਨ ਕੁਛ ਵਿਅਕਤੀਆਂ ਨੇ ਸਲਾਹ ਦਿੱਤੀ ਵੀ ਲੰਗਰ ਦਾ ਵੱਡੀ ਗਿਣਤੀ ਵਿੱਚ ਜਾ ਰਿਹਾ, ਪਰ ਜੇ ਤੁਸੀਂ ਕੋਸ਼ਿਸ਼ ਕਰੋ ਲੰਗਰ ਦੀ ਜਗ੍ਹਾ ਦੇ ਉੱਪਰ, ਤਾਂ ਤੁਸੀਂ ਜਿਹੜਾ ਹੈਗਾ ਪੀਣ ਵਾਲੇ ਪਾਣੀ ਦੀ ਵੱਡੀ ਪ੍ਰੋਬਲਮ ਹੈ, ਪੀਣ ਵਾਲਾ ਪਾਣੀ ਵੱਧ ਤੋਂ ਵੱਧ, ਤੇ ਮੀਂਹ ਪੈਣ ਤੋਂ ਬਾਅਦ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ ਜਿਹੜੀਆਂ ਫੈਲੀਆਂ ਨੇ ਬਹੁਤ ਜ਼ਿਆਦਾ, ਜਿਵੇਂ ਓਡੋਮਾਸ ਹੈ, ਹੋਰ ਜਿਹੜੀਆਂ ਮੈਡੀਸਨ ਨੇ ਸਕਿਨ ਦੀਆਂ, ਜਾਂ ਘੱਟੋ ਘੱਟ ਮੈਡੀਸਨ ਜਿਹੜੀਆਂ ਹੈਗੀਆਂ ਨੇ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਪਹੁੰਚਾਈਆਂ ਜਾਣ, ਕਿਉਂਕਿ ਜਿਹੜਾ ਹੈਗਾ ਖਸਤਾ ਜਿਹੜਾ ਹੈਗਾ ਬਿਮਾਰੀ ਫੈਲਣ ਦਾ ਜਿਹੜਾ ਹੈਗਾ ਉਹ ਹੋ ਸਕਦਾ ਹੈ। ਤਾਂ ਇਹ ਇਸਦੇ ਚੱਲਦਿਆਂ ਕੁਛ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਚੇਤੰਨ ਵੀ ਹੋਈਆਂ ਨੇ, ਤੇ ਉਹ ਮੈਡੀਸਨ ਲੈ ਕੇ ਜਿਹੜੀਆਂ ਹੈਗੀਆਂ ਵੱਖਰੇ ਵੱਖਰੇ ਸ਼ਹਿਰਾਂ ਵਿੱਚੋਂ ਜਿਹੜੀ ਹੈਗੀ ਉਹ ਪਹੁੰਚ ਰਹੀਆਂ ਨੇ। ਬਿਲਕੁਲ, ਕਿਉਂਕਿ ਹੜ੍ਹ ਤੋਂ ਬਾਅਦ ਬਹੁਤਾ ਜ਼ਿਆਦਾ ਜਿਹੜਾ ਨੁਕਸਾਨ ਤਾਂ ਚਲੋ ਜਿਹੜਾ ਹੈਗਾ ਹੀ ਆ, ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ ਉਹਨਾਂ 'ਤੇ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਵੀ ਸੋਸ਼ਲ ਮੀਡੀਆ 'ਤੇ ਦੇਖ ਰਹੇ ਸੀਗੇ ਜਾਂ ਉਸ ਤਰ੍ਹਾਂ ਦੇਖਿਆ ਮੈਂ ਬਹੁਤ ਜਗ੍ਹਾ ਦੇ ਉੱਪਰ ਕਿ ਲੰਗਰ ਦੀ ਤਾਂ ਕੋਈ ਕਮੀ ਨਹੀਂ ਰਹਿ ਗਈ। ਹੁਣ ਇਹਨਾਂ ਚੀਜ਼ਾਂ ਵੱਲ ਹੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੀਆਂ ਬਿਮਾਰੀਆਂ ਲੋਕਾਂ ਨੂੰ ਮੈਡੀਸਨ ਦੀ ਜ਼ਰੂਰਤ ਪਏਗੀ, ਸਾਫ਼ ਪੀਣ ਵਾਲੇ ਪਾਣੀ ਦੀ ਜ਼ਰੂਰਤ ਪਏਗੀ, ਜਾਂ ਜਿਹੜਾ ਇਸ ਤੋਂ ਬਾਅਦ ਮੱਛਰ ਜਿਹੜਾ ਜ਼ਹਿਰੀਲਾ ਜਿਹੜਾ ਹੈ ਉਹ ਪੈਦਾ ਹੋਣਾ, ਉਹਦੇ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਸਾਨੂੰ ਬਚਣ ਵਾਸਤੇ ਉਹ ਜਿੱਦਾਂ ਤੁਸੀਂ ਇੱਕ ਦਵਾਈ ਦਾ ਨਾਂ ਲਿਆ ਕਿ ਓਡੋਮਾਸ ਜਿਹੜੀ ਇੰਡੀਆ ਦੇ ਵਿੱਚ ਚੱਲਦੀ ਆ, ਜਾਂ ਇਸ ਤਰ੍ਹਾਂ ਦੇ ਨਾਲ ਹੋਰ ਜਿਹੜੇ ਪ੍ਰੋਡਕਟ ਮਾਰਕੀਟ 'ਚ ਅਵੇਲੇਬਲ ਹੋਣਗੇ ਉਹ ਲੋਕਾਂ ਤੱਕ ਪਹੁੰਚਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ, ਬਜਾਏ ਕਿ ਆਪਾਂ ਹੁਣ ਲੰਗਰ ਦੇ ਉੱਤੇ ਮੈਨੂੰ ਲੱਗਦਾ ਕਿ ਰਾਸ਼ਨ ਪਾਣੀ ਤਾਂ ਲੋਕਾਂ ਨੇ ਬਹੁਤ ਇਕੱਠਾ ਕਰ ਲਿਆ, ਹੁਣ ਇਹਦੀ ਤਾਂ ਜ਼ਿਆਦਾ ਜ਼ਰੂਰਤ ਨਹੀਂ, ਕਿਉਂਕਿ ਕੁਝ ਸੰਸਥਾਵਾਂ 'ਤੇ ਰਾਸ਼ਨ ਪਹੁੰਚਾਉਂਦੀਆਂ ਹੀ ਰਹਿਣਗੀਆਂ, ਪਰ ਬਾਕੀ ਜਿਹੜੀਆਂ ਸਹੂਲਤਾਂ ਨੇ ਉਹ ਦੇਣੀਆਂ ਜਾਂ ਲੋਕਾਂ ਤੱਕ ਬਾਕੀ ਰਾਹਤ ਕਾਰਜ ਪਹੁੰਚਾਉਣੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਉਹਨਾਂ ਦੀਆਂ ਇਹ ਹੁਣ ਉਦੋਂ ਤਾਂ ਸਮੱਸਿਆ ਹੈ ਹੀ ਆ ਹੜ੍ਹ ਦੇ ਨਾਲ, ਲੇਕਿਨ ਹੜ੍ਹ ਤੋਂ ਬਾਅਦ ਪੈਦਾ ਹੋਣ ਵਾਲੀਆਂ ਜਿਹੜੀਆਂ ਸਮੱਸਿਆ ਨੇ ਉਹ ਵੀ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਉਸ ਤੋਂ ਬਾਅਦ ਐਕਚੁਅਲ ਦੇ ਵਿੱਚ ਪਤਾ ਲੱਗਦਾ ਕਿ ਕਿਹੜੇ ਲੋਕ ਉਸ ਟਾਈਮ ਦੇ ਉੱਤੇ ਖੜਨਗੇ, ਕਿਹੜੇ ਲੋਕ ਜਿਹੜੇ ਨੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ, ਲੋਕਾਂ ਦਾ ਦੁੱਖ ਦਰਦ ਸਮਝਦੇ ਹੋਏ, ਉਹਨਾਂ ਦੀਆਂ ਲੋੜਾਂ ਮੁਤਾਬਕ ਉਹਨਾਂ ਨੂੰ ਜਿਹੜੀਆਂ ਵਸਤੂਆਂ ਨੇ ਉਹ ਪਹੁੰਚਾਉਣਗੇ। ਇਹ ਇੱਕ ਬੜਾ ਵੱਡਾ ਕਈ ਵਾਰੀ ਸਵਾਲੀਆ ਨਿਸ਼ਾਨ ਲੱਗ ਜਾਂਦਾ ਕਿ ਅਸੀਂ ਕਈ ਵਾਰੀ ਜਜ਼ਬਾਤੀ ਹੋ ਕੇ ਉਹਨਾਂ ਕੁਛ ਦਿਨਾਂ ਦੇ ਵਿੱਚ ਤਾਂ ਬਹੁਤ ਕੁਛ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਸ ਤੋਂ ਬਾਅਦ ਜਿਹੜਾ ਕੰਮ ਹੈ ਉਹ ਕੁਛ ਦਿਨਾਂ ਬਾਅਦ ਠੰਡਾ ਪੈ ਜਾਂਦਾ, ਪਰ ਅਸਲੀ ਕੰਮ ਤਾਂ ਜਿਹੜਾ ਹੈ ਉਹ ਬਾਅਦ ਵਿੱਚ ਸ਼ੁਰੂ ਹੁੰਦਾ। ਜਿੱਦਾਂ ਸਰਦਾਰ ਰਵੀ ਸਿੰਘ ਹੋਣਾ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂ 1 ਸਾਲ ਤੱਕ ਤਕਰੀਬਨ ਇੱਥੇ ਜਿਹੜੀਆਂ ਸਾਡੀਆਂ ਟੀਮਾਂ ਨੇ ਉਹ ਸੇਵਾ ਕਰਦੀਆਂ ਰਹਿਣਗੀਆਂ,
ਜਾਂ ਲੋਕਾਂ ਤੱਕ ਉਹਨਾਂ ਦੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ ਉਹ ਪਹੁੰਚਾਉਂਦੀਆਂ ਰਹਿਣਗੀਆਂ। ਅਗਲੀ ਕਿਹੜੀ ਖਬਰ ਹੈ ਜੀ ਜਿਹਦੇ 'ਤੇ ਆਪਾਂ ਵਿਸਤਾਰ ਦੇ ਨਾਲ ਦਰਸ਼ਕਾਂ ਤੱਕ ਸਾਂਝ ਪਾਉਣੀ ਹੈ ਜੀ? ਹਾਂ ਬਿਲਕੁਲ ਬਲ ਸਾਹਿਬ, ਆਪਾਂ ਪਹਿਲਾਂ ਵੀ ਆਪਣੇ ਜਿਹੜਾ ਚੈਨਲ TV16 ਟੋਰਾਂਟੋ ਦੇ ਇਸ ਗੱਲ ਦੀ ਬਹਿਸ ਦਾ ਮੁੱਦੇ ਵਿੱਚ ਆਪਾਂ ਇਸ ਗੱਲ ਨੂੰ ਰੱਖ ਚੁੱਕੇ ਹਾਂ ਵੀ ਕਿਤੇ ਜਿਹੜਾ ਪਾਣੀ ਹੈ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਆਇਆ ਇਹਦੇ ਪਿੱਛੇ ਕੋਈ ਮਿੱਠੀ ਸਾਜਿਸ਼ ਹੈ, ਉਹ ਗੱਲਾਂ ਅੱਜ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ। ਪੰਜਾਬੀ ਟ੍ਰਿਬਿਊਨ ਦੀ ਇੱਕ ਖਬਰ ਦੇ ਵਿੱਚ ਜਿਹੜਾ ਹੈਗਾ ਪੰਜਾਬ 'ਚ ਤਬਾਹੀ ਦੀ ਭਾਖੜਾ ਮੈਨੇਜਮੈਂਟ ਬੋਰਡ ਪ੍ਰਬੰਧਕਾਂ ਦੀ ਉਂਗਲ ਉੱਠੀ ਦੀ ਜਿਹੜੀ ਖਬਰ ਹੈ ਉਹ ਲੱਗੀ ਹੈ। ਉਧਰੋਂ ਸਪਸ਼ਟੀਕਰਨ ਦਿੱਤਾ ਜਾ ਰਿਹਾ ਭਾਖੜਾ ਮੈਨੇਜਮੈਂਟ ਬੋਰਡ ਵੱਲੋਂ ਵੀ ਅਸੀਂ ਜਿਹੜਾ ਫਲੱਡ ਗੇਟ ਨੇ ਉਹ ਨਿਯਮਾਂ ਦੇ ਤਹਿਤ ਜਿਹੜਾ ਹੈਗਾ ਖੋਲੇ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜੇ ਇਹ ਖਬਰ ਖੁੱਲ੍ਹ ਕੇ ਸਾਹਮਣੇ ਮੰਚ 'ਤੇ ਆਈ ਹੈ ਤਾਂ ਇਸ ਖਬਰ ਦੇ ਵਿੱਚ ਬਹੁਤ ਵੱਡੇ ਮੈਨੂੰ ਲੱਗਦਾ ਤੱਤ ਨੇ, ਕਿਉਂਕਿ ਪੰਜਾਬੀ ਟ੍ਰਿਬਿਊਨ ਇੱਕ ਮਿਆਰੀ ਅਖਬਾਰ ਹੈ ਅਤੇ ਮਿਆਰੀ ਅਖਬਾਰ ਦੀ ਜਿਹੜੀ ਖਬਰ ਹੈ ਉਹ ਲੋਕਾਂ ਵੱਲੋਂ ਜਿਹੜੀ ਹੈਗੀ ਹੈ ਇੱਕ ਪ੍ਰਤੱਖ ਸੱਚ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਦੇਖੀ ਜਾ ਰਹੀ ਹੈ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਭਵਿੱਖ ਵਿੱਚ ਖੁਲਾਸੇ ਜਿਹੜੇ ਹੋਣ ਦੀ ਉਮੀਦ ਜਿਹੜੀ ਹੈਗੀ ਹੈ ਉਹ ਬਣੇ। ਬਿਲਕੁਲ, ਤੁਸੀਂ ਵੀ ਇਸ ਦੇ ਉੱਤੇ ਪੂਰੀ ਨਜ਼ਰ ਬਣਾਈ ਰੱਖੋ। ਜੇ ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਈ ਪਰਸਨਲ ਡਾਕੂਮੈਂਟ ਜਿਹੜਾ ਹੈਗਾ ਉਹ ਹੱਥ ਲੱਗਦਾ ਤਾਂ ਉਹ ਆਪਾਂ ਇਸ ਪਲੈਟਫਾਰਮ ਤੋਂ ਵੀ ਲੋਕਾਂ ਨੂੰ ਉਹਦੇ 'ਤੇ ਜਾਣੂ ਕਰਵਾਵਾਂਗੇ, ਕਿਉਂਕਿ ਮੈਂ ਇੱਕ ਆਪਣਾ ਜਿਹੜਾ ਸੈਗਮੈਂਟ ਸ਼ੁਰੂ ਕੀਤਾ ਪੰਜਾਬੀ ਉਹ ਜਾਗਦੇ ਕਿਸ ਉੱਤੇ, ਉਹਦੇ ਵਿੱਚ ਅੱਜ ਉਹਦਾ ਇੱਕ ਐਪੀਸੋਡ ਜਿਹੜਾ ਹੈ ਉਹ ਤਿਆਰ ਹੋ ਕੇ ਦਰਸ਼ਕਾਂ ਤੱਕ ਪਹੁੰਚਦਾ ਹੋ ਜਾਏਗਾ। ਅਤੇ ਉਹਦੇ ਵਿੱਚ ਮੈਂ ਇਹੀ ਗੱਲਾਂ ਦੇ ਉੱਤੇ ਜਿਹੜਾ ਹੈ ਜਿਗਰ ਜਿਹੜਾ ਹੈਗਾ ਪ੍ਰੋਪਰਲੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇਹਨਾਂ ਚੀਜ਼ਾਂ 'ਤੇ ਨਜ਼ਰ ਜ਼ਰੂਰ ਰੱਖਣੀ ਪਏਗੀ, ਕਿਉਂਕਿ ਅਸੀਂ ਕਿਤੇ ਚਾਰੇ ਪਾਸਿਓਂ ਕਿਤੇ ਘਿਰਤ ਨਹੀਂ ਰਹੇ, ਚਾਰੇ ਪਾਸਿਓਂ ਕਿਤੇ ਸਾਜ਼ਿਸ਼ ਅਧੀਨ ਸਾਨੂੰ ਖਤਮ ਕਰਨ ਦੀਆਂ ਕਿਤੇ ਕੋਸ਼ਿਸ਼ਾਂ ਤਾਂ ਨਹੀਂ ਚੱਲ ਰਹੀਆਂ, ਕਿਉਂਕਿ ਜਿਹੜੀ ਦਿੱਲੀ ਹੈ ਉਹ ਅੱਜ ਤੱਕ ਪੰਜਾਬ ਨਾਲ ਨਿਆਂ ਤਾਂ ਨਹੀਂ ਕਰ ਸਕੀ, ਨਾ ਅਸੀਂ ਹੁੰਦਾ ਪਹਿਲਾਂ ਵੇਖਿਆ ਨਾ ਹੁਣ ਹੁੰਦਾ ਵੇਖ ਰਹੇ ਹਾਂ, ਅੱਗੇ ਹੁੰਦਾ ਤਾਂ ਸਾਨੂੰ ਸ਼ਾਇਦ ਦਿਖਦਾ ਨਹੀਂ, ਕਿਉਂਕਿ ਪਿਛਲਾ ਸਮਾਂ ਹੁੰਦਾ ਜਿਹੜਾ ਬੀਤੇ ਤੋਂ ਦਿਖ ਰਿਹਾ ਹੁੰਦਾ ਉਹਦੇ ਮੁਤਾਬਕ ਸਭ ਕੁਛ ਜਿਹੜਾ ਅਗਲਾ ਜਿਹੜਾ ਹੈ ਭਵਿੱਖ ਹੈ ਉਹ ਦਿਸਣਾ ਇਨਸਾਨ ਨੂੰ ਜਿਹੜਾ ਉਹ ਸ਼ੁਰੂ ਹੋ ਜਾਂਦਾ। ਅਗਲੀ ਕਿਹੜੀ ਖਬਰ ਆ ਸਰਦਾਰ ਬਿਕਰਮਜੀਤ ਸਿੰਘ ਜੀ ਜਿੱਥੇ ਆਪਾਂ ਸਰੋਤਿਆਂ ਨਾਲ ਸਾਂਝ ਪਾਉਣੀ ਹੈ ਜੀ? ਗ੍ਰਿਫਤਾਰ ਕੀਤਾ ਗਿਆ ਸੀ, ਆਪਾਂ ਇਸ ਗੱਲ ਦੇ ਉੱਪਰ ਬਹਿਸ ਕੀਤੀ ਸੀ ਵੀ ਜਿੱਥੇ ਕਾਂਗਰਸ ਨੇ ਦੋਸ਼ ਲਾਇਆ ਵੀ ਇਹ ਗੈਰ ਜਿਹੜੀਆਂ ਏਜੰਸੀਆਂ ਨੇ ਜਿਹੜੀਆਂ ਸਾਡੀਆਂ ਕੇਂਦਰੀ ਏਜੰਸੀਆਂ ਨੇ ਇਹਨਾਂ ਨੂੰ ਵਰਤੋਂ ਵਿੱਚ ਲਿਆਂਦਾ ਜਾ ਰਿਹਾ। ਮੈਨੂੰ ਲੱਗਦਾ ਵੀ ਹੁਣ ਆਵਾਜ਼ ਜਿਹੜੀ ਆਵਾਜ਼ ਬੁਲੰਦ ਹੋਣੀ ਸ਼ੁਰੂ ਹੋ ਗਈ ਹੈ ਸਭਾ ਤੇ। ਬਹੁਜਨ ਸਮਾਜ ਪਾਰਟੀ ਨੇ ਵੀ ਜਿਹੜਾ ਬਿਆਨ ਲੱਗਿਆ ਯਾਦਵ ਵੱਲੋਂ ਵੀ ਕੇਂਦਰੀ ਏਜੰਸੀਆਂ ਦੀ ਵਰਤੋਂ ਕਰਨ ਦਾ ਜਿਹੜਾ ਹੈਗਾ ਦੋਸ਼ ਲਾਇਆ ਜਾ ਰਿਹਾ। ਮੈਨੂੰ ਲੱਗਦਾ ਵੀ ਇਹ ਇੱਕ ਮਾੜਾ ਜਿਹੜਾ ਹੈਗਾ ਰੁਝਾਨ ਹੈ, ਤਾਂ ਇਹਦੇ ਨਾਲ ਜਿਹੜੀ ਆ ਅਰਾਜਕਤਾ ਦਾ ਜਿਹੜਾ ਮਾਹੌਲ ਹੈ ਉਹ ਵੱਧ ਸਕਦਾ ਹੈ। ਤੇ ਜੇ ਆਪਾਂ ਗੱਲ ਕਰੀਏ ਮੈਨੂੰ ਲੱਗਦਾ ਵੀ ਲੋਕਤੰਤਰ ਦਾ ਗਲਾ ਜਿਹੜਾ ਹੈਗਾ ਘੁੱਟਣ ਵਾਲੀ ਗੱਲ ਹੈ, ਤੇ ਮੈਨੂੰ ਲੱਗਦਾ ਹੋਰ ਵੀ ਜਿਹੜੀਆਂ ਦੇਸ਼ ਦੀਆਂ ਪਾਰਟੀਆਂ ਨੇ ਜਿਹੜੇ ਲੋਕ ਨੇ ਮੈਨੂੰ ਲੱਗਦਾ ਹੌਲੀ ਹੌਲੀ ਆਵਾਜ਼ ਜਿਹੜੇ ਸੁਰ ਨੇ ਉਹ ਉੱਠਣੇ ਜਿਹੜੇ ਹੈਗੇ ਨੇ ਉਹ ਸ਼ੁਰੂ ਹੋ ਗਏ ਨੇ, ਤੇ ਸ਼ੰਕਾ ਕਿਤੇ ਨਾ ਕਿਤੇ ਪ੍ਰਗਟਾਈ ਜਾ ਰਹੀ ਹੈ। ਬਿਲਕੁਲ, ਕਿਉਂਕਿ ਜਦੋਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਤੁਸੀਂ ਆਪਣੇ ਆਪ ਕਾਨੂੰਨ ਬਣਾਉਂਦੇ ਹੋ, ਆਪਣੇ ਆਪ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਆਪਣੇ
ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹੋ ਅਤੇ ਆਵਾਮ ਨੂੰ ਕਿਤੇ ਨਾ ਕਿਤੇ ਜਿਹੜੀਆਂ ਜਾਗਦੀਆਂ ਜ਼ਮੀਰਾਂ ਹੁੰਦੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ, ਜਾਂ ਜਿਹੜੇ ਵਿਜ਼ਨਰੀ ਲੋਕ ਹੁੰਦੇ ਨੇ ਜਿਨ੍ਹਾਂ ਦੀ ਜਿਹੜੇ ਨੰਗੀ ਅੱਖ ਨਾਲ ਬਹੁਤ ਦੂਰ ਤੱਕ ਦੇਖ ਸਕਦੇ ਹੁੰਦੇ ਨੇ, ਉਹਨਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਇਹਨਾਂ ਦੇ ਉੱਤੇ ਜ਼ਰੂਰ ਲੱਗੀਆਂ ਹੁੰਦੀਆਂ ਨੇ ਅਤੇ ਉਹ ਲੋਕਾਂ ਤੱਕ ਆਪਣਾ ਮੈਸੇਜ ਆਪਣਾ ਕਨਵੇ ਕਰਨ ਦੀ ਵੀ ਕੋਸ਼ਿਸ਼ ਕਰਦੀਆਂ ਨੇ ਉਹਨਾਂ ਦਾ ਉਹ, ਪਰ ਲੇਕਿਨ ਕਿੰਨੇ ਕੁ ਲੋਕ ਉਹਨਾਂ ਨੂੰ ਸੁਣਦੇ ਨੇ ਜਾਂ ਕਿੰਨੇ ਕੁ ਲੋਕ ਉਹਨਾਂ ਦੀ ਗੱਲਾਂ ਦੇ ਉੱਤੇ ਅਮਲ ਕਰਦੇ ਨੇ, ਇਹ ਬਹੁਤ ਵੱਡਾ ਸਵਾਲੀਆ ਚਿੰਨ੍ਹ ਆ। ਕਈ ਵਾਰੀ ਅਸੀਂ ਭਗਤ ਬਣ ਕੇ ਹੀ ਆਪਣਾ ਜਿਹੜਾ ਟਾਈਮ ਆ ਉਹ ਇੱਕ ਪਾਰਟੀ ਦੇ ਮਗਰ ਲਾ ਦਿੰਦੇ ਹਾਂ ਅਤੇ ਆਪਾਂ ਨੂੰ ਬਾਕੀ ਅਸੀਂ ਅੰਨੇ ਹੋਏ ਹੀ ਫਿਰੀ ਜਾਂਦੇ ਹਾਂ, ਆਪਾਂ ਇਹ ਦੇਖਦੇ ਨਹੀਂ ਕਿ ਇਹਦੇ ਨਾਲ ਸਾਡਾ ਵੀ ਨੁਕਸਾਨ ਹੋ ਸਕਦਾ, ਅਸੀਂ ਵੀ ਇਸ ਦੇ ਭਾਗੀਦਾਰ ਬਣ ਰਹੇ ਹਾਂ ਅਤੇ ਅੱਗੋਂ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਵੀ ਨੁਕਸਾਨੀਆਂ ਹੀ ਜਾਣਗੀਆਂ, ਉਹਨਾਂ ਦਾ ਵੀ ਕਿਤੇ ਭਲਾ ਜਿਹੜਾ ਹੈ ਉਹ ਹੋਣ ਵਾਲਾ ਨਹੀਂ। ਕਿਉਂਕਿ ਜਦੋਂ ਕਾਨੂੰਨ ਅਸੀਂ ਆਪਣੇ ਹੱਥ 'ਚ ਲੈ ਕੇ ਕਾਨੂੰਨ ਦੀ ਜਾਂ ਬਿਨਾਂ ਪਰਵਾਹ ਕੀਤਿਆਂ ਹਰ ਤਰ੍ਹਾਂ ਦਾ ਫੈਸਲਾ ਆਪਣੇ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਸਵਾਲੀਆ ਚਿੰਨ੍ਹ ਤਾਂ ਜ਼ਰੂਰ ਲੱਗਦੇ ਹੀ ਨੇ ਅਤੇ ਇਹਦੇ 'ਤੇ ਸੋਚਣਾ ਬਣਦਾ ਵੀ ਆ ਅਤੇ ਸੋਚਣਾ ਚਾਹੀਦਾ ਵੀ ਆ। ਆਮ ਲੋਕਾਂ ਨੂੰ ਇਸ ਦੀ ਅਵੇਅਰਨੈਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਆਮ ਲੋਕ ਜਾਗ ਜਾਣਗੇ ਅਤੇ ਸਰਕਾਰਾਂ ਨੂੰ ਤਾਂ ਹੀ ਜਗਾਇਆ ਜਾ ਸਕਦਾ, ਜਾਂ ਸਰਕਾਰ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਹੁੰਦੀਆਂ ਨੇ ਜਿਹੜਾ ਉਹ ਆਮ ਆਵਾਮ ਵਾਸਤੇ ਖਤਰਨਾਕ ਸਾਬਤ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਠੱਲ ਹੈ ਉਹ ਪਾਈ ਜਾ ਸਕਦੀ ਹੈਗੀ ਆ। ਸਰਦਾਰ ਬਿਕਰਮਜੀਤ ਸਿੰਘ ਜੀ, ਵੇਲਾ ਹੋ ਗਿਆ ਸਾਡੀ ਸੈਕਿੰਡ ਬ੍ਰੇਕ ਦਾ ਅਤੇ ਬ੍ਰੇਕ ਤੋਂ ਬਾਅਦ ਆਪਾਂ ਅਖੀਰਲੇ ਜਿਹੜੇ ਖਬਰਾਂ ਦੇ ਹੋਣਗੇ, ਜਿਹੜਾ ਸਾਡਾ ਸੈਗਮੈਂਟ ਆ ਤਕਰੀਬਨ ਇਸ ਤੋਂ ਬਾਅਦ ਅਖੀਰਲੇ ਸੈਗਮੈਂਟ 'ਚ ਆਪਾਂ ਐਂਟਰ ਕਰ ਜਾਵਾਂਗੇ ਅਤੇ ਸਾਡੀਆਂ ਖਬਰਾਂ ਜਿਹੜੀਆਂ ਨੇ ਉਹ ਕੰਟੀਨਿਊ ਰਹਿਣਗੀਆਂ। ਆਪਾਂ ਮਿਲਦੇ ਹਾਂ ਜੀ ਇੱਕ ਬ੍ਰੇਕ ਤੋਂ ਬਾਅਦ, ਤੁਸੀਂ ਜਾਣਨ ਨਹੀਂ ਕਿਤੇ ਜੁੜੇ ਰਹਿਣਾ, ਆਪਾਂ ਮਿਲਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸੋ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਦਰਸ਼ਕੋ। ਗੱਲਬਾਤ ਚੱਲ ਰਹੀ ਹੈ ਸਾਡੀ ਪਟਿਆਲਾ ਪੰਜਾਬ ਤੋਂ ਸਰਦਾਰ ਬਿਕਰਮਜੀਤ ਸਿੰਘ ਹੋਣਾ ਨਾਲ, ਜਿੱਦਾਂ ਆਪਾਂ ਵਿਸਤਾਰ ਦੇ ਨਾਲ ਤੁਹਾਨੂੰ ਅਸੀਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਬਿਕਰਮ ਜੀ, ਕਿਹੜੀ ਅਗਲੀ ਖਬਰ ਆ ਜੀ ਜੇ ਤਾਂ ਆਪਾਂ ਸਰੋਤਿਆਂ ਨਾਲ ਸਾਂਝ ਪਾਉਣੀ ਹੈ ਜੀ, ਉਹ ਵੀ ਆਪਾਂ ਜਿਹੜੀਆਂ ਰਹਿੰਦੀਆਂ ਖਬਰਾਂ ਨੇ ਉਹਨਾਂ ਨੂੰ ਆਪਾਂ ਸਰੋਤਿਆਂ ਦਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਜੀ। ਬਿਲਕੁਲ ਜੀ, ਪੰਜਾਬ ਦੇ ਵਿੱਚ ਜਿਹੜੀ ਹੈ ਨਸ਼ੇ ਦਾ ਜਿਹੜਾ ਮੁੱਦਾ ਹੈ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਗਰਮਾਇਆ ਹੋਇਆ ਹੈ। ਇਸ ਮੁੱਦੇ ਨੂੰ ਲੈ ਕੇ ਜਿੱਥੇ ਸਰਕਾਰ ਦੇ ਉੱਪਰ ਵਿਰੋਧੀ ਪਾਰਟੀਆਂ, ਅਕਾਲੀ ਦਲ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਜਾਂ ਸਮਾਜ ਸੇਵੀ ਸੰਸਥਾਵਾਂ ਵੱਲੋਂ, ਜਾਂ ਹੋਰਾਂ ਲੋਕਾਂ ਵੱਲੋਂ ਜਿਹੜਾ ਹੈਗਾ ਵਿਰੋਧ ਬਾਜ਼ ਜਾ ਰਹੀ ਹੈ। ਅੱਜ ਪੰਜਾਬੀ ਟ੍ਰਿਬਿਊਨ ਦੀ ਫਰੰਟ ਤੇ ਲੱਗੀ ਖਬਰ ਨੂੰ ਪੜ੍ਹ ਕੇ ਬੜਾ ਮਨ ਦੇ ਵਿੱਚ ਬੜਾ ਵੱਡਾ ਮੈਨੂੰ ਦੁੱਖ ਜਿਹੜਾ ਹੈਗਾ ਲੱਗਿਆ, ਜਿਹਦੇ ਵਿੱਚ ਲਿਖਿਆ ਵੀ ਮਾਂ ਨੇ ਨਸ਼ੇ ਦੀ ਆਦੀ ਧੀ ਬੇੜੀਆਂ ਚ ਨੂੜੀ। ਤਾਂ ਮੈਨੂੰ ਲੱਗਦਾ ਵੀ ਇਹ ਖਬਰ ਸਾਡਾ ਬਲੂੰਗਾ ਹਿਲਾ ਕੇ ਧਰਨ ਵਾਲੀ ਗੱਲ ਹੈ। ਅੰਮ੍ਰਿਤਸਰ ਤੋਂ ਜਿਹੜੀ ਇਹ ਖਬਰ ਹੈ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ ਵੀ, ਜਿੱਦਾਂ ਕਿੰਨਾ ਜਿਹੜੀਆਂ ਸਾਡੀਆਂ ਲੜਕੀਆਂ, ਸਾਡੀਆਂ ਧੀਆਂ ਭੈਣਾਂ ਕਿੱਦਾਂ ਜਿਹੜੀ ਹੈਗੀਆਂ ਉਹ ਨਸ਼ੇ ਦੇ ਜਾਲ ਦੇ ਵਿੱਚ ਕਿੱਦਾਂ ਉਹ ਫਸ ਰਹੀਆਂ ਨੇ, ਤੇ ਕਿੱਦਾਂ ਜਿਹੜਾ ਹੈਗਾ ਜਿਹੜੀ ਉਚੇਰੀ ਵਿਦਿਆ ਦੇ ਜਿਹੜੇ ਆਪਣਾ ਸਿੱਖਿਆ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਕਿੱਦਾਂ ਉੱਥੇ ਵੀ ਜਿਹੜਾ ਹੈਗਾ ਨਸ਼ਾ ਜਿਹੜਾ ਹੈਗਾ ਕਿੱਦਾਂ ਜਿਹੜਾ ਹੈਗਾ ਫੈਲ ਚੁੱਕਿਆ। ਜਿਹੜੀ ਹੋਸਟਲ ਦੀ ਜ਼ਿੰਦਗੀ ਹੈ, ਪੀਜੀ ਦੀ ਲਾਈਫ ਹੈ, ਉਹਦੇ ਪ੍ਰਤੀ ਜਿਹੜਾ ਹੈਗਾ ਮਾਤਾ ਪ੍ਰਤੀ ਮਾਤਾ ਪਿਤਾ ਕਿੰਨਾ ਜਿਹੜਾ ਹੈਗਾ ਉਹ ਚਿੰਤਨ ਨੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਨਸ਼ਿਆਂ ਦਾ ਜਾਲ ਜਿਹੜਾ ਹੈਗਾ ਪੰਜਾਬ ਦੀਆਂ ਧੀਆਂ ਦੇ ਉੱਪਰ ਵੀ ਸੁੱਟਿਆ ਗਿਆ। ਤਾਂ ਮੈਨੂੰ ਲੱਗਦਾ ਵੀ ਇਹ ਬੜਾ ਵੱਡਾ ਖਤਰਨਾਕ ਜਿਹੜਾ ਹੈਗਾ ਵਿਸ਼ਾ, ਬੜੀ ਚਿੰਤਕ ਜਿਹੜਾ ਵਿਸ਼ਾ। ਤਾਂ ਮੈਨੂੰ ਲੱਗਦਾ ਜੇ ਸਾਡੀਆਂ ਮਾਵਾਂ ਧੀਆਂ ਹੀ ਨਸ਼ੇ ਦੇ ਨਾਲ ਖਤਮ ਹੋ ਜਾਣਗੀਆਂ ਤਾਂ ਮੈਨੂੰ ਲੱਗਦਾ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਤਾਂ ਪਹਿਲਾਂ ਹੀ ਖਤਮ ਕਰ ਦੀਆਂ ਸਾਲਤਾਂ ਚਲੀ ਜਾ ਰਹੀਆਂ ਨੇ। ਮੈਨੂੰ ਲੱਗਦਾ ਵੀ ਸਾਡੀ ਅਗਲੀ ਜਿਹੜੀ ਜਨਰੇਸ਼ਨ ਹੈ, ਜਿਹੜੀ ਸਾਡੀ ਅਗਲੀ ਪੀੜ੍ਹੀ ਹੈ, ਉਹ ਕਿੱਦਾਂ
ਕਿੱਦਾਂ ਆਪਣੀ ਜਿਹੜੀ ਹੈਗੀ ਆਪਣੀ ਜ਼ਿੰਦਗੀ ਨੂੰ ਨਵੀਂ ਪਨੀਰ ਹੋ ਕੇ ਕਿਵੇਂ ਚਲਾਉਣਗੇ, ਤਾਂ ਉਹਨਾਂ ਦੀ ਮੈਨੂੰ ਲੱਗਦਾ ਅਰਸ਼ ਨੂੰ ਖਤਮ ਕਰਨ ਦਾ ਇੱਕ ਜਿਹੜਾ ਹੈਗਾ ਉਹ ਟਾਰਗੇਟ ਜਿਹੜਾ ਹੈਗਾ ਉਹ ਬਣਾਇਆ ਜਾ ਰਿਹਾ। ਬਿਲਕੁਲ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਇਹ ਬੜੀ ਸੋਚੀ ਸਮਝੀ ਸਾਜਿਸ਼ ਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ ਹੈਗਾ, ਅਤੇ ਇਹਦੇ 'ਤੇ ਨਜ਼ਰ ਜਿਹੜੀ ਹੈ ਉਹ ਰੱਖਣੀ ਚਾਹੀਦੀ ਆ। ਬਹੁਤ ਸਾਰੀਆਂ ਸੰਸਥਾਵਾਂ ਨੂੰ ਕੰਮ ਕਰਨਾ ਚਾਹੀਦਾ, ਸੋਸ਼ਲੀ ਬਹੁਤ ਕੰਮ ਕਰਨ ਦੀ ਲੋੜ ਆ। ਸਰਕਾਰਾਂ ਨੇ ਕੁਛ ਨਹੀਂ ਕਰਨਾ ਸਿਵਾਏ ਬਿਆਨਬਾਜ਼ੀਆਂ ਤੋਂ, ਉਹਨਾਂ ਦੀਆਂ ਦੁਕਾਨਦਾਰੀਆਂ ਚੱਲੀ ਜਾ ਰਹੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜਿਹੜੀ ਆਮ ਆਵਾਮ ਹੈਗਾ, ਜਿਹੜੀ ਆਮ ਜਨਤਾ ਜਿਹੜੀ ਹੈਗੀ ਆ, ਉਹ ਰੋਜ਼ ਇਹਨਾਂ ਚੀਜ਼ਾਂ ਦਾ ਕੁਛ ਜਿਹੜੀਆਂ ਚੀਜ਼ਾਂ ਨੇ ਉਹ ਸੋਸ਼ਲ ਮੀਡੀਆ ਕਰਕੇ ਸਾਡੇ ਸਾਹਮਣੇ ਆ ਜਾਂਦੀਆਂ ਨੇ। ਪਤਾ ਨਹੀਂ ਕਿੰਨੀਆਂ ਕੁ ਮਾਵਾਂ ਰੋਜ਼ ਜਿਹੜੀਆਂ ਨੇ ਉਹ ਇਸ ਤਰ੍ਹਾਂ ਤੜਫਦੀਆਂ ਹੋਣਗੀਆਂ, ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਜੀ ਜਿਹੜੇ ਨੇ ਜਾਂ ਪਰਿਵਾਰ ਜਿਹੜੇ ਨੇ ਉਹ ਲਗਾਤਾਰ ਉੱਜੜ ਰਹੇ ਨੇ, ਕਿੰਨਾ ਕੁ ਮਾੜਾ ਮਾਹੌਲ ਜਿਹੜਾ ਹੈ ਉਹ ਆਲੇ ਦੁਆਲੇ ਸਿਰਜਿਆ ਜਾ ਰਿਹਾ। ਬੜਾ ਚਿੰਤਾਜਨਕ ਵਿਸ਼ਾ, ਇਹਦੇ 'ਤੇ ਉੱਤੇ ਜਿੰਨੀ ਗੱਲ ਕੀਤੀ ਜਾਵੇ ਓਨੀ ਥੋੜ੍ਹੀ ਆ। ਸੰਸਥਾਵਾਂ ਜਿਹੜੀਆਂ ਨੇ ਉਹ ਅੱਗੇ ਆਉਣੀਆਂ ਚਾਹੀਦੀਆਂ ਨੇ, ਨੌਜਵਾਨ ਖੁਦ ਜਿਹੜੇ ਨੇ ਉਹ ਅਗਰ ਅੱਗੇ ਆ ਜਾਣ, ਜਿਹੜੇ ਸਾਡੇ ਭੈਣ ਭਰਾ ਜਿਹੜੇ ਸਾਡੇ ਹੋਰ ਜਿਹੜੇ ਪੰਜਾਬ ਦੇ ਵਾਸੀ ਨੇ, ਉਹ ਅਗਰ ਥੋੜ੍ਹਾ ਜਿਹਾ ਹਿੰਮਤ ਕਰਨ, ਥੋੜ੍ਹੇ ਅੱਗੇ ਆਉਣ, ਅਤੇ ਲੋਕਾਂ ਨੂੰ ਜਿਹੜਾ ਹੈ ਉਹ ਜਾਗਰਤ ਕੀਤਾ ਜਾਵੇ ਵੀ ਇਹ ਜਿਹੜਾ ਕੋਡ ਹੈਗਾ ਨਸ਼ੇ ਦਾ, ਇਸ ਤੋਂ ਕਿਸੇ ਤਰੀਕੇ ਦਾ ਨਜਾਤ ਪਾਈ ਜਾਵੇ। ਨਹੀਂ ਤਾਂ ਫਿਰ ਅਗਲੀਆਂ ਜਨਰੇਸ਼ਨਾਂ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਗਲੀਆਂ ਜਨਰੇਸ਼ਨਾਂ ਜੇ ਸਾਡੀਆਂ ਧੀਆਂ ਭੈਣਾਂ ਹੀ ਇਸ ਰਸਤੇ ਦੇ ਉੱਤੇ ਚੱਲ ਪੈਣਗੀਆਂ, ਅਤੇ ਫਿਰ ਸਾਡੀ ਜਨਰੇਸ਼ਨ ਤਾਂ ਬਚਣ ਦੇ ਕੋਈ ਆਸਾਰ ਜਿਹੜੇ ਨੇ ਉਹ ਨਜ਼ਰ ਨਹੀਂ ਆਉਂਦੇ। ਸਦਾ ਬਿਕਰਮਜੀਤ ਸਿੰਘ ਜੀ, ਅਗਲੀ ਕਿਹੜੀ ਖਬਰ ਆ ਜਿਹੜੀ ਆਪਾਂ ਸਰੋਤਿਆਂ ਨਾਲ ਸਾਂਝ ਜਿਹੜੀ ਹੈ ਉਹ ਪਾਉਣੀ ਹੈਗੀ ਆ? ਅਗਲੀ ਖਬਰ ਦੇ ਵਿੱਚ ਆਪਾਂ ਜਿਵੇਂ ਕਿਹਾ ਵੀ ਆਰ ਬੀ ਆਈ ਸਰਕਾਰ ਨੂੰ ਮਨ ਜਿਹੜਾ ਹੈਗਾ 0.76 ਲੱਖ ਕਰੋੜ ਰੁਪਇਆ ਹੈਗਾ ਜਿਹੜਾ ਅਰਥ ਵਿਵਸਥਾ ਨੂੰ ਚੱਕਣ ਦੇ ਲਈ ਦੇਵੇਗੀ, ਤਾਂ ਮੈਨੂੰ ਇੱਥੋਂ ਲੱਗਦਾ ਵੀ ਜਿਹੜਾ ਇੱਕ ਪਾਸੇ ਤਾਂ ਮੋਦੀ ਸਰਕਾਰ ਜਿਹੜੀ ਹੈ ਭਾਰਤ ਨੂੰ ਡਿਜੀਟਲ ਇੰਡੀਆ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਵੱਡੇ ਵੱਡੇ ਰੋਜ਼ਗਾਰ ਦੇ ਮੌਕਿਆਂ ਦੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਪਿਛਲੀ ਸਰਕਾਰ ਵਿੱਚ ਵੀ ਬਹੁਤ ਵੱਡੇ ਤੇ ਲੰਬੇ ਲੰਬੇ ਚੌੜੇ ਜਿਹੜੇ ਵਾਅਦੇ ਕੀਤੇ ਗਏ ਸਨ, ਨਾ ਹੀ ਲੋਕਾਂ ਨੂੰ ਰੋਜ਼ਗਾਰ ਮਿਲਿਆ ਤੇ ਨਾ ਹੀ ਜਿਹੜਾ ਹੈਗਾ ਡਿਜੀਟਲ ਇੰਡੀਆ ਜਿਹੜਾ ਹੈਗਾ ਬਣ ਸਕਿਆ, ਬਲਕਿ ਤਾਂ ਜਿਹੜੀ ਗਰੋਥ ਜਿਹੜੀ ਹੈ ਰਨ ਹੈ ਉਹ ਵੀ ਘਟੀ ਥੱਲੇ ਆ ਕੇ ਜਿਹੜੀ ਹੈਗੀ ਹੈ ਡਿੱਗੀ ਹੈ। ਤੁਹਾਨੂੰ ਪਤਾ ਵੀ ਕਿੱਦਾਂ ਨੋਟਬੰਦੀ ਹੋਈ ਅਤੇ ਜਿਹੜਾ ਬੈਂਕਿੰਗ ਜਿਹੜਾ ਸੈਕਟਰ ਹੈ ਉਹ ਕਿੱਦਾਂ ਜਿਹੜਾ ਹੈਗਾ ਉਹ ਨਿੱਜੀ ਕਰਨ ਵਾਲਾ ਜਿਹੜਾ ਹੈਗਾ ਉਹ ਵੱਧਦਾ ਹੈਗਾ ਨਜ਼ਰ ਆ ਰਿਹਾ, ਤਾਂ ਮੈਨੂੰ ਲੱਗਦਾ ਵੀ ਜਿਹੜੇ ਮਾਲੀ ਹਾਲਾਤ ਨੇ ਉਹ ਕੇਂਦਰ ਸਰਕਾਰ ਦੇ ਮਾੜੇ ਨੇ, ਇਹ ਇੱਕ ਸੰਕੇਤ ਹੈ। ਬਿਲਕੁਲ, ਜਿੱਦਾਂ ਮਰੂਤੀ ਸੁਜ਼ੂਕੀ ਮਰੂਤੀ ਵੱਲੋਂ ਵੀ ਬਹੁਤ ਸਾਰੇ ਇੰਪਲਾਈ ਜਿਹੜੇ ਕੱਚੇ ਸੀਗੇ ਉਹਨਾਂ ਨੂੰ ਕੱਢੇ ਜਾਣ ਦਾ ਜਿਹੜਾ ਹੈਗਾ ਉਹ ਸਿਲਸਿਲਾ ਉਹਨਾਂ ਨੇ ਸ਼ੁਰੂ ਕੀਤਾ। ਪਾਰਲੇ ਜੀ ਇੱਕ ਬੜੀ ਵੱਡੀ ਕੰਪਨੀ ਆ, ਉਹਨਾਂ ਨੇ ਕਿਹਾ ਕਿ ਸਾਡੇ 'ਤੇ ਜਿਹੜੇ ਹੈ ਫਾਈਨੈਂਸ਼ੀਅਲ ਕ੍ਰਾਈਸਿਸ ਨੇ ਇਸ ਟਾਈਮ ਦੇ ਉੱਤੇ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਰਿਹਾ ਕਿ ਜਿਹਦੇ ਵਿੱਚ ਅਸੀਂ ਜਿਹੜੇ ਕੱਚੇ ਇੰਪਲਾਈਜ਼ ਨੇ ਉਹਨਾਂ ਨੂੰ ਅਸੀਂ ਕੱਢ ਦਈਏ, ਪਤਾ ਨਹੀਂ ਹਜ਼ਾਰਾਂ ਦੀ ਗਿਣਤੀ ਜੇ ਇੰਪਲਾਈਜ਼ ਨੇ, ਉਹ ਲੋਕ ਜਿਹੜੇ ਨੇ ਉਹ ਆਮ ਜਨਤਾ ਜਿਹੜੀ ਰੋਜ਼ ਆਪਣਾ ਕੰਮ ਕਰਦੀ ਆ ਅਤੇ ਆਪਣੇ ਬੱਚਿਆਂ ਦਾ ਪੇਟ ਜਿਹੜਾ ਹੈ ਉਹ ਪਾਲਦੀ ਆ, ਉਹ ਲੋਕ ਕਿੱਧਰ ਜਾਣਗੇ? ਕਿੰਨਾ ਜਿਹੜਾ ਮਾਹੌਲ ਅੰਦਰੋਂ ਲੋਕਾਂ ਨੂੰ ਜਿਹੜਾ ਹੈ ਉਹ ਖੋਖਲਾ ਜਿਹੜਾ ਹੈ ਸਰਕਾਰ ਇਹ ਕਰ ਰਹੀ ਆ, ਅਤੇ ਉੱਪਰੋਂ ਬੜੇ ਬੜੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ, ਉੱਪਰੋਂ ਇੱਕ ਬਣਾਵਟ ਬਣਾਈ ਜਾ ਰਹੀ ਆ ਕਿ ਜਿਹੜਾ ਇਸ ਟਾਈਮ ਦੇ ਉੱਤੇ ਡਿਜੀਟਲ ਇੰਡੀਆ ਜਾਂ ਇੰਡੀਆ ਜਿਹੜਾ ਹੈਗਾ ਉਹ ਬਹੁਤ ਵੱਡੀ ਤਾਕਤ ਬਣ ਕੇ ਬਾਹਰ ਜਿਹੜਾ ਹੈ
ਉਹ ਇੰਟਰਨੈਸ਼ਨਲ ਲੈਵਲ 'ਤੇ ਉੱਭਰ ਰਿਹਾ। ਦੂਸਰੇ ਬੰਨੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਖਾਣ ਦੇ ਵੀ ਜਿਹੜੇ ਹੈਗੇ ਨੇ ਉਹ ਲਾਲੇ ਪਏ ਹੋਏ ਨੇ, ਉਹਨਾਂ ਵੱਲ ਕਿਸੇ ਦਾ ਵੀ ਜਿਹੜਾ ਹੈ ਉਹ ਧਿਆਨ ਨਹੀਂ ਜਾ ਰਿਹਾ। ਜੇ ਇਸ ਤਰ੍ਹਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਹੀ ਜਿਹੜੇ ਵੱਡੇ ਵੱਡੇ ਇਸ ਤਰ੍ਹਾਂ ਦੀਆਂ ਕੰਪਨੀਆਂ ਜਿਹੜੀਆਂ ਲੋਕਾਂ ਨੂੰ ਰੁਜ਼ਗਾਰ ਪ੍ਰਦਾਨ ਕਰਦੀਆਂ ਨੇ, ਜੇ ਉਹ ਮਾਰਕੀਟ ਦੇ ਵਿੱਚੋਂ ਜਿਹੜਾ ਹੈ ਥੋੜ੍ਹਾ ਜਿਹਾ ਆਪਣੇ ਜਿਹੜੀ ਮੈਨ ਪਾਵਰ ਆ ਉਹਨੂੰ ਘੱਟ ਕਰਨਾ ਸ਼ੁਰੂ ਕਰ ਦੇਣਗੀਆਂ, ਅਤੇ ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜਾ ਦੇਸ਼ ਆ ਉਹ ਕਿਸ ਦਿਸ਼ਾ ਵੱਲ ਜਿਹੜਾ ਹੈਗਾ ਉਹ ਜਾ ਰਿਹਾ। ਇਹ ਬਹੁਤ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਜਿਹਦੇ 'ਤੇ ਲੋਕਾਂ ਨੂੰ ਐਵੇਂ ਨਾਅਰੇਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ, ਲੋਕਾਂ ਨੂੰ ਇਹਦੇ 'ਤੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਹੋ ਕੀ ਰਿਹਾ, ਕਿਸ ਤਰ੍ਹਾਂ ਦਾ ਅੱਗੇ ਤੋਂ ਸਾਡੀ ਇਸ ਜਿਹੜੀ ਕੰਟਰੀ ਹੈ ਇਹਦੇ 'ਚ ਮਾਹੌਲ ਕਿੱਦਾਂ ਦਾ ਹੋਏਗਾ। ਲੋਕ ਜਿਹੜੇ ਨੇ ਉਹ ਨਾਅਰਿਆਂ ਦੇ ਵਿੱਚ ਜਾਂ ਰੈਲੀਆਂ ਵਿੱਚ ਜਾ ਕੇ ਜਾਂ ਆਪਣਾ ਜਿਹੜਾ ਸਮਾਂ ਉਹ ਇੱਧਰ ਉੱਧਰ ਵਿਅਸਤ ਜਿਹੜਾ ਹੈਗਾ ਉਹ ਆਪਣਾ ਬਜਾਏ ਕਿ ਕਿਸੇ ਕੰਮ ਕਾਰ ਦੇ ਵਿੱਚ ਵਿਅਸਤ ਹੋਣ ਉਹ ਬਰਬਾਦ ਕਰੀ ਜਾ ਰਹੇ ਨੇ। ਅਤੇ ਜੇ ਐਡੀਆਂ ਵੱਡੀਆਂ ਕੰਪਨੀਆਂ ਨੇ ਇਸ ਤਰ੍ਹਾਂ ਦੇ ਫੈਸਲੇ ਲੈਣੇ ਸ਼ੁਰੂ ਕੀਤੇ ਨੇ ਤਾਂ ਇਹ ਇਹਦੇ ਪਿੱਛੇ ਵੀ ਇੱਕ ਸੋਚਣ ਦੀ ਜ਼ਰੂਰਤ ਆ ਕਿ ਉਹ ਲੋਕ ਅਗਰ ਆਪਣੇ ਇੰਪਲਾਈਜ਼ ਨੂੰ ਕੱਚਿਆਂ ਨੂੰ ਚਲੋ ਜਾਂ ਭਾਵੇਂ ਕੱਢਿਆ ਜਾ ਰਿਹਾ ਪਰ ਇੰਪਲਾਈਜ਼ ਤਾਂ ਇੰਪਲਾਈਜ਼ ਆ ਜਾਂ ਉਹ ਕੱਚਾ ਜਾਂ ਪੱਕਾ, ਅਤੇ ਜੇ ਐਡੀ ਵੱਡੀ ਗਿਣਤੀ ਦੇ ਵਿੱਚ ਇਹ ਜਿਹੜੇ ਪ੍ਰਾਈਵੇਟ ਸੈਕਟਰ ਨੇ ਉਹ ਆਪਣੇ ਇੰਪਲਾਈਜ਼ ਨੂੰ ਕੱਢਣਗੇ ਤਾਂ ਇਹ ਵੀ ਇੱਕ ਜਿਹੜਾ ਆਮ ਲੋਕਾਂ ਦੇ ਉੱਤੇ ਜਨਜੀਵਨ ਦੇ ਉੱਤੇ ਬਹੁਤ ਮਾੜਾ ਜਿਹੜਾ ਅਸਰ ਹੈ ਉਹ ਪੈ ਸਕਦਾ ਹੈਗਾ। ਸਰਦਾਰ ਬਿਕਰਮਜੀਤ ਸਿੰਘ ਜੀ, ਤਕਰੀਬਨ ਆਪਣੇ ਕੋਲ ਟਾਈਮ ਜਿਹੜਾ ਹੈ ਪ੍ਰੋਗਰਾਮ ਦਾ ਉਹ ਸਮਾਪਤੀ ਵੱਲ ਹੀ ਆ, ਅਖੀਰ ਦੇ ਉੱਤੇ ਤੁਸੀਂ ਕੀ ਕੋਈ ਵਾਇੰਡ ਅਪ ਕਰਨ ਲੱਗੇ, ਕੋਈ ਹੋਰ ਕੋਈ ਖਾਸ ਵਿਸ਼ੇ ਦੇ ਉੱਤੇ ਕੋਈ ਸਾਂਝ ਪਾਉਣੀ ਆ ਤੇ ਉਹ ਤੁਸੀਂ? ਬਿਲਕੁਲ ਬਿਲਕੁਲ, ਬਸ ਛੋਟੀ ਜਿਹੀ ਖਬਰ ਹੈ, ਮੌਸਮ ਵਿਭਾਗ ਵੱਲ ਨੇ ਜਿਹੜੀ ਇੱਕ ਫਿਰ ਚੇਤਾਵਨੀ ਦਿੱਤੀ ਹੈ 30-31 ਨੂੰ ਪੰਜਾਬ 'ਚ ਪੈ ਸਕਦਾ ਭਾਰੀ ਮੀਂਹ, ਤਾਂ ਮੈਨੂੰ ਲੱਗਦਾ ਫਿਰ ਲੱਗਦਾ ਵੀ ਇੱਕ ਮਨਾਂ ਦੇ ਵਿੱਚ ਫਿਰ ਇੱਕ ਡਰ ਜਿਹੜਾ ਹੈਗਾ ਪੈਦਾ ਹੋ ਗਿਆ। ਜਿਹੜੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਕਿਤੇ ਹੋਰ ਨਾ ਨੁਕਸਾਨ ਜਿਹੜਾ ਹੈਗਾ ਇਸ ਮੀਂਹ ਕਰਕੇ ਅਗਲਾ ਪੰਜਾਬ ਦਾ ਹੋਵੇ। ਬਿਲਕੁਲ, ਹਾਂ ਇਹ ਮੌਸਮ ਵਿਭਾਗ ਵੱਲੋਂ ਚੇਤਾਵਨੀ ਜ਼ਰੂਰ ਦਿੱਤੀ ਗਈ ਹੈ ਪਰ ਉਹਦੇ 'ਚ ਥੋੜ੍ਹੀ ਜਿਹੀ ਇੱਕ ਰਾਹਤ ਦੀ ਖਬਰ ਇੰਨੀ ਕਾ ਕਿ ਇਹ ਜਿਹੜੀ ਬਰਸਾਤ ਆ ਇਹ ਕਹਿੰਦੇ ਕਿ ਬਹੁਤ ਜ਼ਿਆਦਾ ਹੈਵੀ ਨਹੀਂ ਹੋਏਗੀ, ਪਰ ਬਰਸਾਤ ਤਾਂ ਬਰਸਾਤ ਆ, ਕੁਛ ਕਿਹਾ ਨਹੀਂ ਜਾ ਸਕਦਾ ਹੁੰਦਾ ਕਿ ਕਿਤੇ ਉਹ ਜ਼ਿਆਦਾ ਮਿਕਦਾਰ ਦੇ ਵਿੱਚ ਥੋੜ੍ਹੀ ਜਿਹੀ ਵੀ ਪੈ ਗਈ, ਕਿਉਂਕਿ ਜਦੋਂ ਅੱਗੇ ਪਾਣੀ ਬਹੁਤ ਜ਼ਿਆਦਾ ਇਕੱਠਾ ਜੇ ਥੋੜ੍ਹੀ ਵੀ ਜ਼ਿਆਦਾ ਹੋਰ ਪੈ ਗਈ ਤਾਂ ਉਹ ਨੁਕਸਾਨ ਜਿਹੜਾ ਹੈਗਾ ਉਹ ਕਰ ਸਕਦੀ ਹੈਗੀ ਆ। ਸੋ ਬਿਕਰਮਜੀਤ ਸਿੰਘ ਜੀ, ਸਾਡਾ ਤਕਰੀਬਨ ਸਮਾਂ ਜਿਹੜਾ ਹੈਗਾ ਉਹ ਸਮਾਪਤੀ ਵਾਲਾ, ਆਪਾਂ ਕੱਲ੍ਹ ਦੁਬਾਰਾ ਨਵੀਆਂ ਖਬਰਾਂ ਦੇ ਨਾਲ ਆਪਾਂ ਹਾਜ਼ਰ ਹੋਵਾਂਗੇ। ਸੋ ਬਿਕਰਮਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢਿਆ ਅਤੇ ਸਾਡੇ ਦਰਸ਼ਕਾਂ ਤੱਕ ਸਾਂਝ ਪਾਈ, ਅਤੇ ਆਪਾਂ ਹੁਣ ਛੁੱਟੀਆਂ ਲੈਂਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਵੱਡੀ ਜਾਣਕਾਰੀ ਦੇਣ ਵਾਸਤੇ, ਸਤਿ ਸ਼੍ਰੀ ਅਕਾਲ ਜੀ। ਸੋ ਇਹ ਸੀ ਜੀ ਸਾਡੀਆਂ ਅੱਜ ਦੀਆਂ ਜਿਹੜੀਆਂ ਖਬਰਾਂ ਸੀ ਜਿਨ੍ਹਾਂ 'ਤੇ ਆਪਾਂ ਵਿਸਥਾਰ ਨਾਲ ਤੁਹਾਨੂੰ ਇਹ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਹੋ ਇਹ ਪ੍ਰੋਗਰਾਮ ਜਿਹੜਾ ਹੈ ਅਸੀਂ ਤੁਹਾਡੀ ਖਿਦਮਤ ਦੇ ਵਿੱਚ ਹਰ ਰੋਜ਼ ਮੰਡੇ ਟੂ ਸੈਟਰਡੇ ਜਿਹੜਾ ਹੈ ਉਹ ਪੇਸ਼ ਕਰਦੇ ਹੈਗੇ ਹਾਂ, ਅਤੇ 1 ਵਜੇ ਟੋਰਾਂਟੋ ਟਾਈਮ ਮੁਤਾਬਕ ਇਹ ਜਿਹੜਾ ਪ੍ਰੋਗਰਾਮ ਹੈ ਸਾਡਾ TV16 ਟੋਰਾਂਟੋ ਦੇ ਉੱਤੇ ਆਉਂਦਾ ਹੈਗਾ, ਮੁੜ ਕੇ 4 ਵਜੇ ਆਉਂਦਾ ਹੈਗਾ, ਅਤੇ ਦੁਬਾਰਾ ਇਹੀ ਪ੍ਰੋਗਰਾਮ ਜਿਹੜਾ 7 ਵਜੇ ਅਤੇ ਫਿਰ 10 ਵਜੇ ਰਿਪੀਟ ਕੀਤਾ ਜਾਂਦਾ ਹੈਗਾ। ਸੋ ਤੁਸੀਂ ਆਪਣੇ TV ਚੈਨਲਾਂ ਰਾਹੀਂ ਸਾਨੂੰ ਦੇਖ ਸਕਦੇ ਹੈਗੇ ਹੋ।
ਸੋ ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆ ਰਿਹਾ ਗਿਆ ਹੋਏਗਾ। ਕਿਸੇ ਵੀ ਤਰ੍ਹਾਂ ਦੀ ਕੋਈ ਫੀਡਬੈਕ ਦੇਣੀ ਆ ਤਾਂ ਸਾਨੂੰ ਤੁਸੀਂ ਈਮੇਲ ਕਰੋ tv60toronto@gmail.com ਦੇ ਉੱਤੇ, ਜਾਂ ਤੁਸੀਂ ਸਕਰੀਨ 'ਤੇ ਆ ਰਹੇ ਨੰਬਰਾਂ ਦੇ ਉੱਤੇ ਤੁਸੀਂ ਸਾਨੂੰ ਵਟਸਐਪ ਕਰ ਸਕਦੇ ਹੋ, ਫੋਨ ਕਾਲ ਕਰ ਸਕਦੇ ਹੋ, ਟੈਕਸਟ ਮੈਸੇਜ ਕਰ ਸਕਦੇ ਹੋ। ਸੋ ਦਿਓ ਛੁੱਟੀਆਂ ਜੀ, ਕੱਲ੍ਹ ਨੂੰ ਦੁਬਾਰਾ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।